ਦੇਖ ਰਹੇ ਜਸ ਟੀਵੀ ਮੈਂ ਕੇਪੀ ਸਿੰਘ ਤੁਹਾਡਾ ਸਵਾਗਤ ਕਰਦਾ ਟੂ ਦਾ ਪੁਆਇੰਟ ਵਿੱਚ ਅੱਜ ਗੱਲ ਹੋਵੇਗੀ ਨਵਜੋਤ ਸਿੰਘ ਸਿੱਧੂ ਅਤੇ ਕੈਪਟਨ ਅਮਰਿੰਦਰ ਸਿੰਘ ਦੀ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਕੈਬਨਿਟ ਮੰਤਰੀ ਨੇ ਅਤੇ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਨੇ ਨਵਜੋਤ ਸਿੰਘ ਸਿੱਧੂ ਨੇ ਆਪਣੀ ਜਿਹੜੀ ਇਨਿੰਗ ਹੈ ਕ੍ਰਿਕਟ ਤੋਂ ਬਾਅਦ ਸ਼ੁਰੂ ਕੀਤੀ ਸੀ ਅਤੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਫੌਜ ਦੀ ਨੌਕਰੀ ਤੋਂ ਬਾਅਦ ਇਹ ਸਿਆਸਤ ਦੇ ਵਿੱਚ ਪੈਰ ਰੱਖਿਆ ਸੀ ਪਰ ਦੋਨਾਂ ਦੇ ਵਿਚਾਲੇ 36 ਦਾ ਅੰਕੜਾ ਰਹਿੰਦਾ ਹੈਗਾ ਪਰ ਦਿਸਦਾ ਜਦੋਂ ਹੈਗਾ ਤਾਂ ਉਦੋਂ ਸਵਾਲ ਇਹ ਕੀਤਾ ਜਾਂਦਾ ਕਿ ਅਸੀਂ ਇੱਕ ਦੂਜੇ ਦਾ ਸਨਮਾਨ ਕਰਦੇ ਹਾਂ ਪਰ ਇਸ ਸਨਮਾਨ ਦੇ ਵਿਚਾਲੇ ਲੜਾਈ ਜਾਰੀ ਹੈਗੀ ਹੈ ਜੰਗ ਜਾਰੀ ਹੈਗੀ ਹੈ ਅਤੇ ਨਵਜੋਤ ਸਿੰਘ ਸਿੱਧੂ ਨੇ ਜਦੋਂ ਸਵਾਲ ਬਾਦਲ ਪਰਿਵਾਰ 'ਤੇ ਕੀਤਾ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਇਹ ਕਿਹਾ ਕਿ ਅਸੀਂ ਇਹਨਾਂ ਕੰਮਾਂ 'ਚ ਲੱਗੇ ਰਹਾਂਗੇ ਤਾਂ ਫਿਰ ਕੰਮ ਕਿਵੇਂ ਹੋਵੇਗਾ ਉਦੋਂ ਜਦੋਂ ਸਵਾਲ ਫਿਰ ਕੈਪਟਨ ਅਮਰਿੰਦਰ ਸਿੰਘ ਤੋਂ ਦੁਬਾਰਾ ਪੁੱਛਿਆ ਗਿਆ ਤਾਂ ਫਿਰ ਉਹਨਾਂ ਨੇ ਇੱਕ ਚੁੱਪੀ ਜਿਹੀ ਵੱਟ ਲਈ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਪ੍ਰੈਸ ਕਾਨਫਰੰਸ ਕਰਦੇ ਆ ਉਸ ਦੇ ਵਿੱਚ ਮੀਡੀਆ ਫਿਰ ਸਵਾਲ ਕਰਦਾ ਅਤੇ ਜਦੋਂ ਮੀਡੀਆ ਨੇ ਸਵਾਲ ਕੀਤਾ ਤਾਂ ਨਵਜੋਤ ਸਿੰਘ ਸਿੱਧੂ ਨੇ ਇੱਕ ਗੱਲ ਕਹੀ ਕਿ ਲੋਕਾਂ ਨੇ ਸਾਨੂੰ ਵੋਟਾਂ ਗੂੰਗੇ ਰਹਿਣ ਲਈ ਨਹੀਂ ਪਾਈਆਂ ਸਾਡਾ ਸਵਾਲ ਇੱਕੋ ਹੀ ਹੈ ਸਿੱਧੂ ਅਤੇ ਕੈਪਟਨ 'ਚੋਂ ਗੂੰਗਾ ਕੌਣ ਅਸੀਂ ਬਹਿਸ ਕਿਉਂ ਕਰ ਰਹੇ ਤੁਹਾਨੂੰ ਦੱਸ ਦਈਏ ਬਹਿਸ ਇਸ ਕਰਕੇ ਕਰ ਰਹੇ ਹਾਂ ਕਿ 29 ਜੁਲਾਈ 2018 ਨੂੰ ਨਵਜੋਤ ਸਿੰਘ ਸਿੱਧੂ ਨੇ ਬਾਦਲ ਪਰਿਵਾਰ 'ਤੇ ਇਲਜ਼ਾਮ ਲਗਾਏ ਬਾਦਲ ਪਰਿਵਾਰ ਨੇ ਆਪਣੀ ਮਸ਼ਹੂਰੀ 'ਤੇ  1,84 ਕਰੋੜ ਰੁਪਏ ਖਰਚੇ ਹੈ ਇਹ ਨਵਜੋਤ ਸਿੰਘ ਸਿੱਧੂ ਇਹ ਇਲਜ਼ਾਮ ਲਗਾ ਰਹੇ ਹੈ 30 ਜੁਲਾਈ 2018 ਨੂੰ ਕੈਪਟਨ ਅਮਰਿੰਦਰ ਸਿੰਘ ਨੇ ਸਿੱਧੂ ਦੇ ਇਲਜ਼ਾਮਾਂ ਦੇ ਸਵਾਲ ਨੂੰ ਟਾਲ ਦਿੱਤਾ ਮੀਡੀਆ ਨੇ ਸਵਾਲ ਕੀਤਾ ਸੀਗਾ ਜੇਕਰ ਇਹਨਾਂ ਮਾਮਲਿਆਂ 'ਚ ਪੈ ਰਹੇ ਤਾਂ ਪੰਜਾਬ ਅੱਗੇ ਕਿਵੇਂ ਵਧੇਗਾ ਕੈਪਟਨ ਅਮਰਿੰਦਰ ਸਿੰਘ ਇਹ ਗੱਲ ਕਹਿ ਰਹੇ ਹੈ 2 ਅਗਸਤ 2018 ਨੂੰ ਸਿੱਧੂ ਨੇ ਕੈਪਟਨ ਦੇ ਪ੍ਰਤੀਕਰਮ ਨੂੰ ਸਵੀਕਾਰਿਆ ਪਰ ਨਾਲ ਹੀ ਬਿਆਨ ਵੀ ਦੇ ਦਿੱਤਾ ਬਿਆਨ ਦਿੱਤਾ ਕਿ ਉਹਨਾਂ ਦੀ ਗੱਲ ਸਵੀਕਾਰ ਆ ਪਰ ਇਸਦਾ ਮਤਲਬ ਇਹ ਤਾਂ ਨਹੀਂ ਕਿ ਮੈਂ ਮੂੰਹ 'ਤੇ ਟੱਕਣ ਲਾ ਕੇ ਬਹਿ ਜਾਵਾਂ ਮਤਲਬ ਇਹ ਸੀ ਕਿ ਮੈਂ ਸਨਮਾਨ ਕਰਦਾ ਪਰ ਮੈਂ ਮੂੰਹ 'ਤੇ ਟੱਕਣ ਲਾ ਕੇ ਨਹੀਂ ਬਹਿ ਸਕਦਾ ਅਤੇ ਸਿਆਸਤ ਕਹਿੰਦੀ ਕੀ ਹੈ ਪਹਿਲਾਂ ਉਹ ਸੁਣ ਲਈਏ ਸਰਦਾਰ ਬਾਦਲ ਔਰ ਉਹਨਾਂ ਦੇ ਬੇਟੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ 1,84 ਕਰੋੜ ਰੁਪਈਆ ਇੱਕ ਸਾਲ 'ਚ ਖਰਚਿਆ ਸੈਲਫ ਗਲੋਰੀਫਿਕੇਸ਼ਨ ਤੇ ਐਡਾਂ ਦੇ ਉੱਤੇ ਕੈਗ ਦੀ ਰਿਪੋਰਟ ਕਹਿੰਦੀ ਹੈ ਵੀ 2015 ਤੋਂ ਲੈ ਕੇ 2017 ਤੱਕ ਅਕਾਲੀ ਭਾਜਪਾ ਸਰਕਾਰ ਨੇ 2,37 ਕਰੋੜ ਰੁਪਈਏ ਖਰਚੇ ਦੇਖੋ ਐਨੀਥਿੰਗ ਵਿਚ ਘਪਲਾ ਨਹੀਂ ਹੋਇਆ ਉਹਨਾਂ ਨੇ ਕਿਹਾ ਕਿ ਉੱਥੇ ਬਾਦਲਾਂ ਨੇ ਆਪਣੀ ਪਬਲਿਸਿਟੀ ਤੇ 40 ਕਰੋੜ ਲਾ ਤਾ 80 ਕਰੋੜ ਲਾ ਤਾ ਵਾਟ ਇਨਵੈਸਟੀਗੇਟ ਕਰਕੇ ਕੀ ਕਰਾਂਗੇ ਅਸੀਂ ਲੋਕਾਂ ਦੀ ਕਚਹਿਰੀ ਕੀ ਕਹਿੰਦੀ ਹੈ ਉਹ ਜ਼ਮੀਨ ਫਾੜ ਕੇ ਆਵਾਜ਼ ਆਉਂਦੀ ਹੈ ਤੇ ਜੇ ਕੋਈ ਇਹ ਕਵੇ ਕਿ ਕਿਸੇ ਨੇ ਪੰਜਾਬ ਦੇ ਖਜ਼ਾਨੇ ਨੂੰ ਢਾਹ ਲਾਈ ਔਰ ਪੰਜਾਬ ਦਾ ਖਜ਼ਾਨਾ ਆਪਣੀਆਂ ਨਿੱਜੀ ਜੇਬਾਂ 'ਚ ਪਾਇਆ ਤੇ ਉਹ ਬੰਦਾ ਸ਼ੁੱਡ ਬੀ ਲੈਟ ਅਲੋਨ ਤੇ ਮੈਂ ਉਹਨੂੰ ਨਹੀਂ ਮੰਨਦਾ ਨਾ ਮੈਂ ਉਹਨੂੰ ਵੰਡੇਟਾ ਮੰਨਦਾ ਮੈਂ ਉਹਨੂੰ ਜਸਟਿਸ ਮੰਨਦਾ ਬਈ ਸੀਲ ਚੀਜ਼ ਉਹਨਾਂ ਦੀ ਹੁੰਦੀ ਹੈ ਆ ਹੁਣ ਗੱਲ ਕਲੋਨੀਆਂ ਦੀ ਆਈ ਸੀ ਅਸੀਂ ਸਾਰਿਆਂ ਨੇ ਸਨਮਾਨ ਕੀਤਾ ਸੀਗਾ ਜੀ ਜੋ ਸੀਐਮ ਸਾਹਿਬ ਫੈਸਲਾ ਕਰਨਗੇ ਸਾਨੂੰ ਮਾਨਿਆ ਹੋਊਗਾ ਜੋ ਫੈਸਲਾ ਕਰਦੇ ਆ ਮੰਨਦੇ ਆ ਯਾਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਮੈਂ ਮੂੰਹ 'ਤੇ ਟੱਕਣ ਲਾ ਕੇ ਬਹਿ ਜਾ ਵਾਹ ਤੇਰੇ ਹੈ ਸਾਨੂੰ ਲੋਕਾਂ ਨੇ ਵੋਟਾਂ ਮੂੰਹ ਗੂੰਗੇ ਬਹਿਰੇ ਬਣਨ ਦਿੱਤੀਆਂ ਨੇ ਸਵਾਲ ਇੱਕੋ ਹੀ ਪੁੱਛਾਂਗੇ ਇਸ ਬਹਿਸ ਦੇ ਵਿੱਚ ਸਵਾਲ ਇਹ ਪੁੱਛਾਂਗੇ ਬਾਦਲਾਂ ਅਤੇ ਕੈਪਟਨ ਅਤੇ ਸਿੱਧੂ ਇੱਕ ਸੁਰ ਕਿਉਂ ਨਹੀਂ ਸਵਾਲ ਇਸੇ 'ਤੇ ਬਹਿਸ ਕਰਾਂਗੇ ਅਤੇ ਖਾਸ ਪੈਨਲ ਸਾਡਾ ਮੌਜੂਦ ਹੈਗਾ ਤੁਹਾਡਾ ਤਾਰਫ ਕਰਾ ਰਿਹਾ ਤਲੋਚਨ ਸਿੰਘ ਸੀਨੀਅਰ ਪੱਤਰਕਾਰ ਨੇ ਇਹ ਚੰਗੀ ਤਰ੍ਹਾਂ ਸਾਰੀ ਸਿਆਸਤ ਨੂੰ ਕਵਰ ਕਰਦੇ ਰਹਿੰਦੇ ਹੈਗੇ ਉਹਨਾਂ ਨੂੰ ਸਮਝ ਹੈਗੀ ਹੈ ਕਿ ਇਹ ਸਿਆਸਤ ਕਰਦੀ ਕੀ ਹੈ ਅਤੇ ਕਹਿੰਦੀ ਕੀ ਹੈਗੀ ਹੈ ਤਲੋਚਨ ਸਿੰਘ ਬਹੁਤ ਸਵਾਗਤ ਹੈ ਤੁਹਾਡਾ ਸੁਰਜੀਤ ਸਿੰਘ ਸਵੈਚ ਕਾਂਗਰਸ ਤੋਂ ਨੇ ਸਵੈਚ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਸ਼੍ਰੋਮਣੀ ਅਕਾਲੀ ਦਲ ਤੋਂ ਵਿਧਾਇਕ ਨੇ ਚੰਦੂ ਮਾਜਰਾ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ ਅਤੇ ਮਾਲਵਿੰਦ ਸਿੰਘ ਕੰਗ ਭਾਰਤੀ ਜਨਤਾ ਪਾਰਟੀ ਤੋਂ ਕੰਗ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ ਜਸਤੇਜ ਸਿੰਘ ਆਮ ਆਦਮੀ ਪਾਰਟੀ ਤੋਂ ਜਸਤੇਜ ਸਿੰਘ ਤੁਹਾਡਾ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਸਵਾਲ ਸੁਰਜੀਤ ਸਿੰਘ ਸਵੈਚ ਸਿੱਧੂ ਸਾਹਿਬ ਕਹਿੰਦੇ ਆ ਮੂੰਹ 'ਤੇ ਟੱਕਣ ਲਾ ਕੇ ਤਾਂ ਨਹੀਂ ਬਹਿ ਸਕਦਾ ਵਾ ਟੱਕਣ ਕਿਹਨੇ ਲਾਇਆ ਹੈ ਦੇਖੋ ਇੱਕ ਗੱਲ ਸਮਝਣ ਵਾਲੀ ਹੈਗੀ ਪਹਿਲਾਂ ਜਿਹੜਾ ਆਪਣਾ ਕੌਂਸਟੀਟਿਊਸ਼ਨ ਹੈ ਜਿਹੜਾ ਆਪਣਾ ਸੰਵਿਧਾਨ ਹੈ ਉਹਦੇ ਵਿੱਚ ਜੋ ਸਰਕਾਰ ਹੁੰਦੀ ਹੈ ਉਹਦਾ ਮੁੱਖ ਮੰਤਰੀ ਅਤੇ ਇੱਕ ਜਿਹੜੀ ਮੰਤਰੀ ਮੰਡਲ ਜਿਹਨੂੰ ਆਪਾਂ ਕੈਬਨਿਟ ਕਹਿੰਦੇ ਨੇ ਚੰਦੂ ਮਾਜਰਾ ਸਾਹਿਬ ਇੱਥੇ ਬੈਠੇ ਨੇ ਬਹੁਤ ਅੱਛੀ ਤਰ੍ਹਾਂ ਸਮਝਦੇ ਤੁਸੀਂ ਸਾਰੇ ਸਮਝਦੇ ਹੋ ਸਾਰੇ ਸਿਆਣੇ ਹੋ ਸੰਵਿਧਾਨ ਦੇ ਜਿਹੜੇ ਬਰੀਕੀਆਂ ਬਾਰੇ ਜਾਣਕਾਰੀ ਰੱਖਦੇ ਹੋ ਜੋ ਕੈਬਨਿਟ ਦਾ ਜਿਹੜਾ ਵਰਕਿੰਗ ਹੈ ਫੰਕਸ਼ਨਿੰਗ ਹੈ ਸਰਕਾਰ ਦੀ ਕੈਬਨਿਟ ਇਸੇ ਕਰਕੇ ਹੁੰਦੀ ਹੈ ਕਿ ਕਿਸੇ ਵੀ ਇੱਕ ਮੰਤਰੀ ਨੂੰ ਕੋਈ ਖਾਸ ਜਿਹੜਾ ਹੈਗਾ ਇਕੱਲੇ ਨੂੰ ਕੋਈ ਅਧਿਕਾਰ ਨਹੀਂ ਹੁੰਦਾ ਹੈਗਾ
ਜਿਹੜਾ ਇਹ ਨਾ ਕਲੈਕਟਿਵ ਲੀਡਰਸ਼ਿਪ ਇੱਕ ਸਵਾਲ ਕਰਨਾ ਛੋਟਾ ਜਿਹਾ ਸਵਾਲ ਕਰਨਾ ਰਿਸਪੌਂਸਿਬਿਲਟੀ ਬਿਲਕੁਲ ਇੱਕ ਨੂੰ ਦੱਸ ਕਰੋ ਇੱਕ ਨੂੰ ਦੱਸ ਕਰੋ ਤੁਸੀਂ ਤੇ ਚੰਦੂ ਮਹਿਰਾ ਸਾਹਿਬ ਨੇ ਫ੍ਰੈਂਡਸ਼ਿਪ ਮੈਚ ਤਾਂ ਨਹੀਂ ਖੇਡਣਾ ਅੱਜ ਦੀ ਡਿਬੇਟ 'ਚ ਮੈਨੂੰ ਪਹਿਲਾਂ ਦੱਸ ਦਿਓ ਦੇਖੋ ਜਿੱਥੇ ਕਾਨੂੰਨ ਦੀ ਜਿਹੜੀ ਗੱਲ ਹੋ ਰਹੀ ਹੈ ਕਾਨੂੰਨ ਦੀ ਗੱਲ ਚਾਹੇ ਬੰਦਾ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ ਉਹਦੇ ਨਾਲ ਕੋਈ ਫਰਕ ਨਹੀਂ ਹੁੰਦਾ ਹੈਗਾ ਕਾਨੂੰਨ ਦੀ ਸਥਿਤੀ ਉਹੀ ਰਹਿਣੀ ਹੈਗੀ ਹੈ ਜੇ ਮੈਂ ਕਾਨੂੰਨ ਦੇ ਮੁਤਾਬਕ ਸਹੀ ਹੋਊਂਗਾ ਤਾਂ ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਚਾਹੇ ਭਾਜਪਾ ਹੋਵੇ ਸਿੱਧੂ ਸਾਹਿਬ ਦੇ ਇਲਜ਼ਾਮ ਬੇਬੁਨਿਆਦ ਹੈ ਕਾਂਗਰਸ ਇਹ ਗੱਲ ਕਰੀ ਸਿੱਧੂ ਸਾਹਿਬ ਦੇ ਇਲਜ਼ਾਮ ਬੇਬੁਨਿਆਦ ਹੈ ਤੁਸੀਂ ਇਸ ਜਿਹੜੇ ਪਾਸੇ ਜਾ ਰਹੇ ਹੋ ਕਿ ਕੈਪਟਨ ਵਾਸੀ ਸਿੱਧੂ ਇਹ ਗੱਲ ਬਿਲਕੁਲ ਹੈ ਹੀ ਨਹੀਂ ਹੈ ਹੀ ਨਹੀਂ ਸਿੱਧੂ ਸਾਹਿਬ ਨੇ ਕੋਈ ਇਲਜ਼ਾਮ ਲਾਇਆ ਹੀ ਨਹੀਂ ਤੇ ਨਾ ਹੀ ਕੈਪਟਨ ਸਾਹਿਬ ਨੇ ਕੋਈ ਇਲਜ਼ਾਮ ਲਾਇਆ ਗੱਲ ਕਹਿੰਦੇ ਨਹੀਂ ਪਏ ਗੱਲ ਕੀ ਹੋ ਰਹੀ ਹੈ ਕਹਿੰਦੇ ਨਹੀਂ ਪਏ ਇੱਕ ਦੂਜੇ ਦਾ ਵਿਰੋਧ ਕਰਦੇ ਪਏ ਨਹੀਂ ਨਹੀਂ ਅਸੀਂ ਸਿੱਧਾ ਸਵਾਲ ਕਰ ਰਹੇ ਹਾਂ ਸਿੱਧੂ ਸਾਹਿਬ ਤੇ ਕੈਪਟਨ ਸਾਹਿਬ ਚੋਂ ਗੂੰਗਾ ਕੌਣ ਹੈ ਕੋਈ ਵਿਰੋਧਾ ਪਾਸ ਹੈ ਕਿਉਂਕਿ ਤੁਹਾਡੇ ਤੁਹਾਡੀ ਤੁਹਾਡੀ ਸਰਕਾਰ ਦੇ ਵਿੱਚੋਂ ਜਦੋਂ ਇਹ ਗੱਲ ਉੱਠਦੀ ਹੈ ਕੀ ਆ ਫਿਰ ਸਵਾਲ ਤਾਂ ਕਰਨਾ ਬਣਦਾ ਕਿਉਂ ਨਾ ਕਰੀਏ ਸਵਾਲ ਅਸੀਂ ਨਾ ਹੀ ਸਾਡੀ ਸਰਕਾਰ ਨਾ ਹੀ ਸਾਡੀ ਪਾਰਟੀ ਦੇ ਵਿੱਚ ਕੋਈ ਜਿਹੜਾ ਗੂੰਗਾ ਜਾਂ ਇਦਾਂ ਦਾ ਬਹਿਰਾ ਕੋਈ ਹੈ ਨਹੀਂ ਸਾਰੇ ਹੀ ਬੜੇ ਸਮਝਦਾਰ ਨੇ ਸਾਰਿਆਂ ਨੂੰ ਡੈਮੋਕ੍ਰੇਸੀ ਦੇ ਵਿੱਚ ਤੇ ਸਾਡੀ ਪਾਰਟੀ ਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਵੀ ਹੈਗੀ ਹੈ ਅਸੀਂ ਆਮ ਆਦਮੀ ਪਾਰਟੀ ਤਾਂ ਹੈ ਨਹੀਂ ਜਿਹੜੀ ਦਿੱਲੀ ਤੋਂ ਜੋ ਕੇਜਰੀਵਾਲ ਨੇ ਕਿਹਾ ਤਾਂ ਉਹੀ ਚੱਲਦਾ ਸਾਡੀ ਪਾਰਟੀ ਦੇ ਵਿੱਚ ਗੱਲ ਕਰਨੀ ਪੂਰੀ ਖੁੱਲ ਹੈ ਸਾਡੀ ਪਾਰਟੀ ਦੇ ਪੂਰੀ ਗੱਲ ਕਰਨੀ ਖੁੱਲ ਹੈ ਹਰਿੰਦਰਪਾਲ ਸਿੰਘ ਚੰਦੂ ਮਾਸਟਰਾ ਤੁਸੀਂ ਤਾਂ ਬਹੁਤ ਸਮਝਦਾਰ ਸ਼ਖਸੀਅਤ ਹੋ ਇਸ ਸਿਆਸਤ ਦੇ ਚੰਦੂ ਮਹਿਰਾ ਸਾਹਿਬ ਸੈਲਫ ਗਲੋਰੀਫਿਕੇਸ਼ਨ 'ਤੇ ਤੁਸੀਂ ਇੰਨਾ ਪੈਸਾ ਖਰਚ ਕਰ ਦਿੱਤਾ ਉਹਦਾ ਹਿਸਾਬ ਤਾਂ ਜੇ ਸਰਕਾਰ ਮੰਗਦੀ ਪਈ ਹੈ ਤਾਂ ਸਰਕਾਰ ਨੂੰ ਲੈ ਲੈਣਾ ਚਾਹੀਦਾ ਸਰਕਾਰ ਤੁਹਾਡੇ ਤੋਂ ਡਰਦੀ ਹੈ ਦੇਖੋ ਕੇ ਪੀ ਜੀ ਮੈਂ ਸਮਝਦਾ ਇਲਜ਼ਾਮ ਵੀ ਇਹਨਾਂ ਦੇ ਨੇ ਅਤੇ ਜਵਾਬ ਵੀ ਇਹਨਾਂ ਨੇ ਦੇਣਾ ਅਸੀਂ ਤਾਂ ਓਪਨ ਹਾਂ ਵੀ ਸਿੱਧੂ ਸਾਹਿਬ ਨੇ ਜੋ ਕਿਹਾ ਕੈਪਟਨ ਸਾਹਿਬ ਉਹਦੀ ਜਾਂਚ ਕਰਾਉਣ ਮੈਂ ਤਾਂ ਤੁਹਾਨੂੰ ਓਪਨਲੀ ਕਹਿ ਰਿਹਾ ਪਰ ਜਿੱਥੋਂ ਤੱਕ ਦੇਖੋ ਗੱਲ ਇਹ ਆ ਵੀ ਇਹ ਕੈਬਨਿਟ ਜਿਹੜੀ ਹੁੰਦੀ ਹੈ ਇਹ ਕਲੈਕਟਿਵ ਰਿਸਪੋਂਸੀਬਿਲਟੀ ਹੁੰਦੀ ਆ ਠੀਕ ਕਿਹਾ ਕਿ ਕੈਬਨਿਟ ਦਾ ਜਿਹੜਾ ਇੱਕ ਵਜ਼ੀਰ ਹੁੰਦਾ ਉਹ ਇੰਡੀਵਿਜੁਅਲ ਵਜ਼ੀਰ ਦੇ ਤੌਰ 'ਤੇ ਨਹੀਂ ਬਲਕਿ ਕੈਬਨਿਟ ਦੇ ਸਾਰੇ ਫੈਸਲਿਆਂ ਦੇ ਉੱਪਰ ਨਜ਼ਰਸਾਨੀ ਕਰ ਰਿਹਾ ਹੁੰਦਾ ਉਹ ਕਿ ਨਵਜੋਤ ਸਿੰਘ ਸਿੱਧੂ ਮਿਨਿਸਟਰ ਤਾਂ ਲੋਕਲ ਬਾਡੀਜ਼ ਦੇ ਨੇ ਜਿੰਨੀਆਂ ਵੀ ਮੈਂ ਪੀ ਸੀ ਦੇਖ ਰਿਹਾ ਉਹ ਆਪਣੇ ਡਿਪਾਰਟਮੈਂਟ ਦੀ ਘੱਟ ਕਰ ਰਹੇ ਨੇ ਪਰ ਹੁਣ ਜਿਵੇਂ ਦੇਖ ਰਿਹਾ ਸੀ ਇਹ ਪਬਲਿਕ ਰਿਲੇਸ਼ਨ ਨਾਲ ਜੁੜਿਆ ਹੋਇਆ ਮੁੱਦਾ ਉਹ ਪਬਲਿਕ ਰਿਲੇਸ਼ਨ ਦੀ ਗੱਲ ਕਰ ਰਹੇ ਨੇ ਆਹ ਜਿਹੜਾ ਦੂਸਰੀ ਖਜ਼ਾਨੇ ਖਾਲੀ ਦੀ ਗੱਲ ਕਰ ਰਹੇ ਹਾਂ ਫਾਈਨੈਂਸ ਨਾਲ ਜੁੜਿਆ ਹੋਇਆ ਮੁੱਦਾ ਉਹਨਾਂ ਦੇ ਆਪਣੇ ਡਿਪਾਰਟਮੈਂਟ ਦੀ ਕੀ ਪਰਫਾਰਮੈਂਸ ਰਹੀ ਇਸ ਸਮੇਂ ਦੇ ਵਿੱਚ ਮੈਂ ਸਮਝਦਾ ਲੋਕਾਂ ਦੇ ਅੱਗੇ ਕੰਸਟਰਕਟਿਵ ਮਾਈਂਡ ਨਾਲ ਉਹ ਰੱਖਣੀ ਚਾਹੀਦੀ ਹੈ ਦੂਸਰੀ ਗੱਲ ਜਿਸ ਸਰਕਾਰ ਨੇ ਇੱਕ ਇਸ ਸਰਕਾਰ ਨੇ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਇੱਕ ਸਬ ਕਮੇਟੀ ਬਣਾਈ ਕਾਲੋਨੀਜ਼ ਨੂੰ ਰੈਗੂਲਰਾਈਜ਼ ਕਰਨ ਵਾਸਤੇ ਉਹ ਸਬ ਕਮੇਟੀ ਦੇ ਵਿੱਚ ਹੀ ਕਾਟੋ ਕਲੇਸ਼ ਖੜਾ ਹੋ ਗਿਆ ਜਿਸ ਤਰੀਕੇ ਦੀ ਭਾਸ਼ਾ ਸਿੱਧੂ ਸਾਹਿਬ ਨੇ ਵਰਤੀ ਮੈਂ ਧੰਨਵਾਦ ਕਰਦਾ ਬਾਜਵਾ ਸਾਹਿਬ ਨੇ ਇੱਕ ਬੜੀ ਮੈਚਿਓਰਟੀ ਦਿਖਾਈ ਉਹਦੇ 'ਤੇ ਕਿ ਇਹਨੂੰ ਕੰਡੈਮ ਵੀ ਕੀਤਾ ਕਿ ਜਿਹੋ ਜਿਹੇ ਸ਼ਬਦ ਉਹਨਾਂ ਨੇ ਵਰਤੇ ਇੱਕ ਪੰਜਾਬ ਦਾ ਵਜ਼ੀਰ ਉਹੋ ਜਿਹੀ ਸ਼ਬਦਾਵਲੀ ਵਰਤਦਾ ਚੰਗਾ ਨਹੀਂ ਸੀ ਲੱਗਦਾ ਦੂਸਰੀ ਗੱਲ ਸਿੱਧੂ ਸਾਹਿਬ ਦਾ ਇਹ ਕਹਿਣਾ ਕਿ ਜੇ ਗ੍ਰਹਿ ਵਿਭਾਗ ਮੇਰੇ ਕੋਲ ਹੁੰਦਾ ਕਿਹਨੂੰ ਕਹਿ ਰਹੇ ਨੇ ਸੀ ਐਮ ਸਾਹਿਬ ਨੂੰ ਕਹਿ ਰਹੇ ਨੇ ਜੇ ਇਟ ਮੀਨਸ ਅਸੀਂ ਕੁਐਸਚਨ ਬਾਅਦ 'ਚ ਕਰੀਏ ਪਰ ਉਹਨਾਂ ਦੇ ਆਪਣੇ ਮਿਨਿਸਟਰ ਸੀ ਐਮ ਸਾਹਿਬ ਦੀ ਅਕਾਊਂਟੇਬਿਲਟੀ ਅਤੇ ਉਹਨਾਂ ਦੀ ਪਰਫਾਰਮੈਂਸ ਦੇ ਉੱਤੇ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਲਾ ਰਹੇ ਨੇ ਇਹ ਇੱਕ ਗਲਤ ਟ੍ਰੈਂਡ ਆ ਆਪਣੇ ਤੌਰ ਤੇ ਸਿੱਧੂ ਸਾਹਿਬ ਨੂੰ ਸੀਰੀਅਸਲੀ ਨਹੀਂ ਲੈਂਦੇ ਇਹਦਾ ਮਤਲਬ ਇਹੀ ਹੈ ਦੇਖੋ ਮੈਂ ਤਾਂ ਸਮਝਦਾ ਵੀ ਕੈਪਟਨ ਸਾਹਿਬ ਹੀ ਨਹੀਂ ਜਦੋਂ ਸੀਰੀਅਸਲੀ ਲੈਂਦੇ ਅਸੀਂ ਕਿੱਥੋਂ ਲਵਾਂਗੇ ਸਰ ਜਦੋਂ ਉਹਨਾਂ ਦੇ ਆਪਣੇ ਮੁੱਖ ਮੰਤਰੀ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੀਦਾ ਵੀ ਉਹ ਇੱਦਾਂ ਦੇ ਜੋ ਕਹਿ ਰਹੇ ਆ ਵੀ ਇਹ ਇਸ਼ੂ ਐਵੇਂ ਨੇ ਨੌਨਸੈਂਸ ਨੇ ਫਿਰ ਉਹ ਇੱਦਾਂ ਦੇ ਵਜ਼ੀਰ ਨੂੰ ਆਪਣੀ ਕੈਬਨਿਟ 'ਚ ਕਿਉਂ ਰੱਖ ਰਹੇ ਨੇ ਤੇ ਸਿੱਧੂ ਸਾਹਿਬ ਨੂੰ ਦੱਸਣਾ ਚਾਹੀਦਾ ਜੇ ਮੁੱਖ ਮੰਤਰੀ ਸਾਹਿਬ ਪਰਫਾਰਮ ਹੀ ਨਹੀਂ ਕਰ ਪਾ ਰਹੇ ਉਹਨਾਂ ਦੀ ਕੈਬਨਿਟ ਦੇ ਵਿੱਚ ਕਿਉਂ ਬਣੇ ਹੋਏ ਨੇ ਠੀਕ ਹੈ ਮੈਂ ਆਉਂਗਾ ਵਾਪਸ ਆਉਂਗਾ ਦੂਸਰੀ ਗੱਲ ਜਿਹੜੀ ਇਸ਼ਤਿਹਾਰਾਂ ਦੀ ਗੱਲ ਕੀਤੀ ਤੁਸੀਂ ਅਰਬਾਂ ਦੀ ਗੱਲ ਕੀਤੀ ਆ ਉਹ ਤਾਂ ਮੈਂ ਸਮਝਦਾ ਕੈਪਟਨ ਸਾਹਿਬ ਜਾਂਚ ਕਰਾਉਣ ਪਰ ਸੈਲਫ ਗਲੋਰੀਫਿਕੇਸ਼ਨ ਕੀ ਹੁੰਦੀ ਹੈ ਇਸ਼ਤਿਹਾਰ ਸੈਲਫ ਗਲੋਰੀਫਿਕੇਸ਼ਨ ਵਾਸਤੇ ਕਿਹੜੇ ਨੇ ਉਹਦੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿ ਰੋਜ਼ਗਾਰ ਮੇਲੇ ਲੱਗੇ ਪੰਜਾਬ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਜ਼ ਜਾਂ ਪ੍ਰਾਈਵੇਟ ਇੰਸਟੀਚਿਊਟ ਇੱਕ ਲੰਬੇ ਸਮੇਂ ਦਾ ਪ੍ਰੋਸੈਸ ਇਹ ਚੱਲਦਾ ਆ ਰਿਹਾ ਪੰਜਾਬ ਦੇ ਵਿੱਚ ਉਹ ਲਾਉਂਦੇ ਰਹੇ ਨੇ ਪ੍ਰੋਫੈਸ਼ਨਲ ਇੰਸਟੀਚਿਊਟਸ ਉਹਨਾਂ ਵਾਸਤੇ ਕੇਵਲ ਆਪਣੀ ਸਟੈਂਪ ਲਾਉਣ ਵਾਸਤੇ ਕੇਵਲ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਪਣੀ ਫੋਟੋ ਲਾਉਣ ਵਾਸਤੇ ਕਰੋੜਾਂ ਰੁਪਇਆ ਮੈਂ ਕਹਿ ਸਕਦਾ ਲੱਗਦਾ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਸੈਲਫ ਗਲੋਰੀਫਿਕੇਸ਼ਨ ਕੀਤੀ ਹੈ ਨਜ਼ਰੀਏ ਮੈਂ ਤੁਹਾਨੂੰ ਜਿਹੜੀ ਗੱਲ ਦੱਸ ਰਿਹਾ ਇਹਦਾ ਮਤਲਬ ਦੋਨਾਂ ਸਰਕਾਰਾਂ ਨੇ ਸੈਲਫ ਗਲੋਰੀਫਿਕੇਸ਼ਨ ਲਈ ਪੈਸੇ ਖਰਚੇ ਆ ਪੰਜਾਬ ਦਾ ਪਿਆਨਾ ਰੋੜਾ ਇਹਦਾ ਮਤਲਬ ਤਾਂ ਇਹੀ ਹੈ ਨਾ ਜੀ ਮੈਂ ਕਹਿ ਰਿਹਾ ਵੀ ਸਾਡੀ ਜਾਂਚ ਕਰਾਉਣ ਠੀਕ ਹੈ ਜੋ ਜਿਹੜੇ ਇਸ਼ਤਿਹਾਰ ਲਾਏ ਗਏ ਨੇ ਵੀ ਉਹ ਕੈਪਟਨ ਸਾਹਿਬ ਦੱਸਣ ਸੀਐਮ ਨੇ ਪੰਜਾਬ ਦੇ ਵੀ ਉਹ ਸੈਲਫ ਗਲੋਰੀਫਿਕੇਸ਼ਨ ਵਾਸਤੇ ਸੀ ਜਾਂ ਪੰਜਾਬ ਦੀ ਜਿਹੜੇ ਪੰਜਾਬ ਦੇ ਕੀਤੇ ਹੋਏ ਕੰਮ ਨੇ ਜਿਹੜਾ ਆਧੁਨਿਕ ਪੰਜਾਬ ਆ ਸੇਵਾ ਕੇਂਦਰ ਬਣ ਰਹੇ ਨੇ ਜਾਂ ਸੇਵਾ ਕੇਂਦਰ ਤਾਂ ਬੰਦ ਹੋ ਰਿਹਾ ਤੁਹਾਡੇ ਸੇਵਾ ਕੇਂਦਰ ਬੰਦ ਹੋ ਜਾਂਦੇ ਆ ਹੁਣ ਕਿਤੇ ਨੇ ਬੰਦ ਜਿਹੜੇ ਉਸ ਸਮੇਂ ਬਣੇ ਮੈਂ ਸਮਝਦਾ ਇਹ ਇੱਕ ਸੈਲਫ ਗਲੋਰੀਫਿਕੇਸ਼ਨ ਸੀਗੀ ਇਹ ਆਧੁਨਿਕ ਪੰਜਾਬ ਨੂੰ ਦੁਨੀਆ ਦੇ ਵਿੱਚ ਇਹਦੀ ਤਸਵੀਰ ਪੇਸ਼ ਕਰ ਰਹੇ ਸੀਗੇ ਇਹ ਚੰਦੂ ਮਹਿਰਾ ਸਾਹਿਬ ਆਧੁਨਿਕ ਪੰਜਾਬ ਕਹਿ ਰਹੇ ਆ ਤੇ ਸਿੱਧੂ ਸਾਹਿਬ ਸੈਲਫ ਗਲੋਰੀਫਿਕੇਸ਼ਨ ਲਈ ਅਰਬਾਂ ਰੁਪਏ ਖਰਚਣ ਦੀ ਗੱਲ ਕਹਿ ਰਹੇ ਆ ਇਹ
पहलो कैप्टन धिर दे साथी उत्थे जाके इन्हां दी शिकायत लाउण जांदे ते फिर ये शिकायत लाउण जांदे ने। और जिहड़ा तुहाडा सवाल है गूंगा कौन है, के पी जी नवजोत सिंह सिद्धू ने प्रेस कॉन्फ्रेंस च गूंगा किनू कहा, सारी दुनिया जानती कैप्टन अमरिंदर सिंह उन्होंने कहा। उन्होंने कहना यह है भी जिहड़ी कांग्रेस सरकार विधानसभा दी 17 दी चोणां च ये कह के सत्ता ते आई है भी अकालियां ने पंजाब नूं लुट लिया, अकाली ड्रग वेचदे ने, अकालियां ने अमन कानून की स्थिति खराब करती, पंजाब दे थाने जिहड़े जथेदार चलाउंदे ने और अकालियां ने अपने ढिड भरन लई पंजाब नूं करजाई कर दिता। नवजोत सिंह सिद्धू का कहना यह है भी जदों लोकां नूं यह कह के वोटां पाईआं सी ते अज उहनां शब्दां ते गूंगे क्यों जे, ये सीधा सवाल कैप्टन अमरिंदर सिंह होणा नूं कीता गया। उस तो वड्डी गल भी उन्होंने ये कहती, मैं तो कहना जिवें सुखपाल सिंह खहरा ने केजरीवाल विरुद्ध बगावत करने लई बठिंडे रैली की है, उस तरह की एक बगावत नवजोत सिंह सिद्धू ने प्रेस कॉन्फ्रेंस करके गूंगे शब्द तो इलावा यह भी गल कही है भी मैं अपने मूँह से ढक्कन नहीं लाना, वो ये भी गल कही है भी कैप्टन साहब के मेरे विचारां विच फर्क है और यह भी गल कही है जो मर्जी हुंदा रहे मेरी कोई ना सुने मैं अपनी जमीर नूं नहीं मारना, इस तो वड्डी बगावत की हो सकती। सो इह बहुत वड्डा इहदा मतलब यह है कि जमीर कोई तो मार रहा, फिर जे सिद्धू यह गल कह रहा है कि मैं जमीर नहीं मारना चाहता, कोई नहीं मार रहा, कैप्टन अमरिंदर सिंह ब्रेक ला, ब्रेक तो वापस आवे। सियासत दे विच जमीर नैतिकता वाली कोई गल हुंदी है या नहीं हुंदी, सवाल बहुत सारे हैगे आ, सारे सियासतदान इक्को जे हुंदे कि नहीं हुंदे, सवाल यह भी हैगा। तो गूंगा कौन है, तलोचन सिंह हरी गल कह रहे हैं कि सिद्धू साहब ने तो सीधा कैप्टन अमरिंदर सिंह हमला बोलिया, पर जो गल कहें एक दूजे सम्मान करते हैं, सम्मान किहड़ा हैगा, फिर जे सम्मान करते हो तो पंजाब के खजाने का सम्मान भी किया जाना चाहिए, जिहड़ा खजाना जिंदे जिहड़े जिहड़े खजाने बारे कहा जाता कि खजाना खाली हो गया, खजाना खाली होया किवें, ब्रेक तो वापस आ रहे हैं, सवाल बहुत सारे हैं। बादलों से कैप्टन तो सिद्धू एक सुर क्यों नहीं, जो बादल परिवार की गल आती है तो दोनों विचारे जिहड़ा पाड़ा हैगा वह बहुत वड्डा दिखाई दिंदा हैगा। साडा पैनल मौजूद हैगा, ब्रेक तो वापस आए हैं असी। मालवीर सिंह कंग, नवजोत सिंह सिद्धू तुहाडी पार्टी ने बड़ा लंबा सिर समा रहे हैं, नवजोत सिंह सिद्धू का जिहड़ा जमीर हैगा वह किन्ना जागता तुहानूं दिखता? देखो सिद्धू साहब का जिहड़ा पर्सनैलिटी है ना वो एक यू टर्न वाली तो हैगी। नहीं यू टर्न वाला सवाल तुसीं बाद जो मेरा एक बड़ा मैं सीधे सवाल करता, मैं गोलमोल गल नहीं करता गा। मालविंदर सिंह कंग, नवजोत सिंह सिद्धू का जमीर किन्ना जागता रहा जो भारतीय जनता पार्टी से, हुण किन्ना जमीर जागता? नहीं सिद्धू साहब बड़े वड्डे सैलीब्रिटी से, क्रिकेट के इंटरनेशनल प्लेयर से, ਉਹਨਾਂ ਦਾ ਇੱਕ ਆਪਣੀ ਸ਼ਖਸੀਅਤ ਹੈ, ਇੱਕ ਆਪਣਾ ਨਾਮ ਹੈ। ਜ਼ਮੀਰ ਜਾਗਦਾ, ਸੁਣ ਲਓ, ਜ਼ਮੀਰ ਮੈਂ ਇੱਕ ਤਰ੍ਹਾਂ ਦੱਸ ਸਕਦਾ ਜਾਗਦਾ, ਤੁਹਾਡੀ ਪਾਰਟੀ 'ਚ ਰਹੇ ਆ, ਤੁਹਾਡੀ ਪਾਰਟੀ 'ਚ ਰਹੇ ਆ, ਇਹਦਾ ਮਤਲਬ ਮਰੇ ਜ਼ਮੀਰ ਵਾਲੇ ਬੰਦੇ ਨੂੰ ਆਪਣੀ ਪਾਰਟੀ ਰੱਖਿਆ? ਮੈਂ ਇਸ ਤੇ ਕਿਤਰਾ ਕਮੈਂਟ ਕਰ ਸਕਦਾ, ਮੇਰੇ ਜ਼ਮੀਰ ਜਾਗਦਾ, ਨਵਜੋਤ ਸਿੰਘ ਸਿੱਧੂ ਦਾ ਜ਼ਮੀਰ ਜਾਗਦਾ ਕਿ ਨਹੀਂ ਜਾਗਦਾ? ਇੰਨਾ ਸਨਮਾਨ ਦਿੱਤਾ ਸਾਡੀ ਪਾਰਟੀ ਨੇ, ਨਵਜੋਤ ਸਿੰਘ ਸਿੱਧੂ ਨੇ ਕਦੇ ਮਨਾ ਨਹੀਂ ਕੀਤਾ, ਨਵਜੋਤ ਸਿੰਘ ਸਿੱਧੂ ਨੇ ਕਦੇ ਮਨਾ ਨਹੀਂ ਕੀਤਾ, ਪਾਰਟੀ ਨੇ ਸਾਡੀ ਪਾਰਟੀ ਨੇ ਕਿੰਨਾ ਸਿੱਧੂ ਸਾਹਿਬ ਨੂੰ, ਨਵਜੋਤ ਸਿੰਘ ਸਿੱਧੂ ਨੇ ਕਦੇ ਇਸ ਗੱਲ ਨੂੰ ਡਿਨਾਈ ਨਹੀਂ ਕੀਤਾ, ਨਹੀਂ ਸਨਮਾਨ ਮਿਲਿਆ, ਉਹ ਕਹਿੰਦੇ ਸਨਮਾਨ ਮਿਲਿਆ, ਮੈਂ ਤੁਹਾਨੂੰ ਸਵਾਲ ਕਰ ਰਿਹਾ ਨਵਜੋਤ ਸਿੰਘ ਸਿੱਧੂ ਦਾ ਜ਼ਮੀਰ ਜਾਗਦਾ? ਨਹੀਂ ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰ ਸਕਦਾ, ਗੱਲ ਜਿਹੜੀ ਅੱਜ ਦੇ ਇਸ਼ੂ ਚਲੋ ਬਹੁਤ ਵਧੀਆ ਲੱਗਦਾ, ਦੇਖੋ ਗੱਲ ਪਤਾ ਕੀ, ਤੁਸੀਂ ਇਹ ਗੱਲ ਕਹਿਤੀ ਨਾ ਮੈਂ ਕਮੈਂਟ ਨਹੀਂ ਕਰ ਸਕਦਾ, ਇਹ ਗੱਲ ਮਜ਼ਾਕ ਦੀ ਲੱਗੀ, ਤੁਸੀਂ ਗੱਲ ਗੋਲਮੋਲ ਨਾ ਕਰੋ, ਗੋਲਮੋਲ ਵਾਲੀ ਕਿਹੜੀ ਗੱਲ, ਦੇਖੋ ਠੀਕ ਹੁਣ ਤੁਸੀਂ ਕਲੀਅਰ ਕੀਤਾ, ਤੁਸੀਂ ਨਾ ਕਮੈਂਟ ਕਰੋ, ਹਾਂ ਤੁਸੀਂ ਹੁਣ ਕਮੈਂਟ ਕਰੋ, ਬੋਲੋ ਕੇਪੀ ਜੀ ਤੁਸੀਂ ਆਪਣੇ ਸ਼ਬਦ ਮੇਰੇ ਮੂੰਹ 'ਚ, ਨਹੀਂ ਨਹੀਂ ਮੇਰੇ ਸ਼ਬਦ ਕਿਉਂ, ਸਿੱਧੂ ਸਾਹਿਬ ਇਹ ਗੱਲ ਕਹਿ ਰਹੇ, ਦੇਖੋ ਪ੍ਰੋਬਲਮ ਕੀ ਹੈ ਸਿੱਧੂ ਸਾਹਿਬ ਦੀ, ਸਿੱਧੂ ਸਾਹਿਬ ਦਿੱਲੀ ਦਰਬਾਰ ਦੇ ਸਿਪਾਹੀ ਹੈ ਇਸ ਟਾਈਮ ਮੌਜੂਦਾ ਜਿਹੜੀ ਸਿਚੁਏਸ਼ਨ ਹੈ, ਕੈਪਟਨ ਸਾਹਿਬ ਖੁਦ ਮੁਖਤਿਆਰ ਸੀਐਮ ਹੈ, ਉਹ ਆਜ਼ਾਦ ਸਿਪਾਹੀ ਹੈ, ਉਹ ਦਿੱਲੀ ਦੀ ਪਰਵਾਹ ਨਹੀਂ ਕਰਦੇ, ਇਹ ਸਿੱਧੂ ਸਾਹਿਬ ਜੋ ਮੋਦੀ ਸਾਹਿਬ ਨੇ ਲਾਈਨ ਬੋਲੇ ਬਾਜ਼ਾਰ ਹੋ ਗਈ ਹੈ, ਕੀ ਬਾਤ, ਨਹੀਂ ਨਹੀਂ ਉਹ ਸਾਡੇ ਲੀਡਰ ਹੈ, ਠੀਕ ਹੈ ਦੀ ਲਾਈਨ ਅਸੀਂ ਕਿਉਂ ਨਹੀਂ ਲਾਵਾਂ, ਠੀਕ ਹੈ ਚਲੋ, ਹਾਂ ਚਲੋ ਚਲੋ ਚਲੋ, ਮੇਰਾ ਉਹ ਕਹਿਣਾ ਬਸ ਕਰੋ ਹੁਣ, ਪਰੇ ਦੇ ਦੇ ਟਾਈਮ ਹੁੰਦੀ ਜਨੇ ਮੇਰਾ, ਤੁਸੀਂ ਕਹਿਣ ਲੱਗ ਪਏ ਚਲੋ, ਠੀਕ ਹੈ ਚਲੋ, ਮੈਂ ਉਹਨਾਂ ਦੀ ਸੁਰ ਤੇ ਮਿਲਦੀ ਲੱਗਦਾ, ਮੈਂ ਤਾਂ ਪਹਿਲੇ ਕਹਤਾ ਸੀ ਫਰੈਂਡਸ਼ਿਪ ਮੈਚ ਹੈ, ਜਸੇ ਸਿੰਘ ਫਰੈਂਡਸ਼ਿਪ ਮੈਚ ਹੀ ਲੱਗਦਾ ਤੁਹਾਨੂੰ? ਫਰੈਂਡਸ਼ਿਪ ਮੈਚ ਤਾਂ ਕੀ, ਪਰ ਮੈਨੂੰ ਇਹ ਹੈ ਕਿ ਵੀ ਸਿੱਧੂ ਸਾਹਿਬ ਬਸ ਬੋਲਦੇ ਰਹਿੰਦੇ ਹੈ, ਪਹਿਲਾਂ ਇਨਵੈਸਟਮੈਂਟ ਸਮਿਟ 'ਤੇ ਲਗਾਤਾਰ ਉਹਨਾਂ ਨੇ ਕਿ ਉਸ ਪਤਾ ਹੀ ਸੀਗਾ ਉਸ ਵੇਲੇ ਜਦੋਂ ਇਹਨਾਂ ਨੇ ਇਨਵੈਸਟਮੈਂਟ ਸਬਮਿਟ ਕੀਤਾ ਸੀ ਅਕਾਲੀ ਭਾਜਪਾ ਦੇ ਟਾਈਮ ਜਿਹੜਾ ਹੋਇਆ ਸੀਗਾ, ਅਤੇ ਉਦੋਂ ਜਿਹੜੀ ਕਾਰਪੋਰੇਸ਼ਨ ਨਾ ਸਰਕਾਰੀ ਉਹਦੇ 'ਚੋਂ ਬੰਦੇ ਤਿਆਰ ਤਿਆਰ ਹੋ ਕੇ ਸ਼ਰਟ ਪੈਂਟ ਪਾ ਕੇ ਜਾਂਦੇ ਸੀਗੇ ਉੱਥੇ ਅਤੇ ਫੋਟੋ ਫੋਟੋ ਖਿਚਾਉਣ ਉੱਥੇ, ਹੁਣ ਆਮ ਤੌਰ 'ਤੇ ਮੀਡੀਆ ਨੂੰ ਤਾਂ ਪਤਾ ਨਹੀਂ ਲੱਗਦਾ ਵੀ ਕਿਹੜੇ ਨੇ ਅਸਲੀ ਕਿਹੜੇ ਇਨਵੈਸਟਮੈਂਟ ਵਾਸਤੇ ਆਏ ਹੋਏ ਆ, 1.21 ਲੱਖ ਕਰੋੜ ਦਾ ਕਹਿੰਦੇ ਸੀਗੇ ਵੀ ਇਨਵੈਸਟਮੈਂਟ ਆਈ ਹੈ ਅਤੇ ਟੋਟਲ 6500 ਕਰੋੜ ਦੀ ਰਹੀ ਸੀਗੀ। ਸੋ ਮਤਲਬ ਮੈਂ ਉਹੀ ਕਹਿ ਰਿਹਾ ਕਿ ਵੀ ਬਿਆਨਬਾਜ਼ੀ ਬਹੁਤ ਕਰਦੇ ਆ, ਪ੍ਰੈਸ ਕਾਨਫਰੰਸ ਕਰਦੇ ਆ, ਹਾਂ ਮਤਲਬ ਬਹੁਤ ਕਰਦੇ ਆ, ਕੋਈ ਡਾਊਟ ਨਹੀਂ, ਬਟ ਉਹਦੇ ਉੱਪਰ ਐਕਸ਼ਨ ਕੀ ਹੈ? ਹੁਣ ਐਕਸ਼ਨ ਵੀ ਉਹ ਅੱਛਾ ਨਾ ਉਹਨਾਂ ਨੇ ਬਿਆਨਬਾਜ਼ੀ ਸਹੀ ਹੁੰਦੀ ਸਿੱਧੂ ਸਾਹਿਬ ਦੀ ਕਿ ਨਹੀਂ? ਨਹੀਂ ਬਿਆਨਬਾਜ਼ੀ ਤਾਂ ਇਹ 2 ਹਫ਼ਤੇ ਪਹਿਲਾਂ ਆਪਣੀ ਇੱਕ ਡਿਬੇਟ ਹੋਈ ਸੀਗੀ ਉੱਥੇ, ਉਦੋਂ ਵੀ ਇਹ ਗੱਲ ਸਾਹਮਣੇ ਆਈ ਸੀ ਇਹਨਾਂ ਦੇ ਬਿਆਨ ਤੋਂ ਪਹਿਲਾਂ
ਜੇ ਤੁਸੀਂ ਤੁਹਾਨੂੰ ਥੋੜ੍ਹਾ ਯਾਦ ਹੋਵੇ ਉਦੋਂ ਉਸ ਦਿਨ ਜਿਹੜੇ ਅਕਾਲੀ ਦਲ ਵੱਲੋਂ ਆਏ ਸੀਗੇ ਪ੍ਰਵਕਤਾ ਉਹਨਾਂ ਨੇ ਕਿਹਾ ਸੀਗਾ ਅਤੇ ਉੱਥੇ ਅਸੀਂ ਇਹੀ ਗੱਲ ਕਹੀ ਸੀਗੀ ਵੀ ਲੱਖਾਂ ਕਰੋੜ ਦੀ ਇਨਵੈਸਟਮੈਂਟ ਤੁਸੀਂ ਵਾਅਦਾ ਕਰਕੇ ਤੁਸੀਂ ਹਜ਼ਾਰਾਂ ਦੀ ਇਨਵੈਸਟਮੈਂਟ ਕੀਤੀ ਹੈ ਅਤੇ ਇਹ ਤਾਂ ਆਪਦੇ ਆਪ 'ਚ ਫਰੋਡ ਹੈ। ਉਸ ਤੋਂ ਬਾਅਦ ਜਦੋਂ ਨਵਜੋਤ ਸਿੰਘ ਸਿੱਧੂ ਦਾ ਇਹ ਬਿਆਨ ਆਇਆ ਗੱਲ ਬਿਆਨ ਦੀ ਨਹੀਂ ਹੈ, ਗੱਲ ਬਿਆਨ ਦੇ ਉੱਪਰ ਐਕਸ਼ਨ ਕੌਣ ਲਏਗਾ। ਠੀਕ ਹੈ, ਤੁਸੀਂ ਵੀ ਗੋਲ ਮੋਲ ਕਰੀ ਜਾਂਦੇ। ਨਹੀਂ ਨਹੀਂ ਦੱਸੋ, ਮੈਂ ਸਵਾਲ ਬੜਾ ਸਿੱਧਾ ਕਰ ਰਿਹਾ, ਸਿੱਧੂ ਸਾਹਿਬ ਝੂਠ ਤਾਂ ਨਹੀਂ ਬੋਲਦੇ ਪਏ? ਨਹੀਂ ਝੂਠ ਤਾਂ ਦੇਖੋ ਆਬਵੀਅਸਲੀ ਨਹੀਂ ਬੋਲ ਰਹੇ ਸਾਹਿਬ, ਸੱਚੇ ਆ ਕਿ ਨਹੀਂ? ਇੱਕ ਮਿੰਟ, ਸੱਚੇ ਆ ਕਿ ਨਹੀਂ? ਇਹ ਜਿਹੜਾ ਬਿਆਨ ਹੈ ਇਹ ਬਿਆਨ ਸੱਚਾ ਪਰ ਇਹਦਾ ਫਾਇਦਾ ਕੀ ਹੈ? ਫਾਇਦਾ ਕੀ? ਨਹੀਂ ਨਹੀਂ, ਸਿੱਧੂ ਸਾਹਿਬ ਦੇ ਪਿਛਲੇ ਬਿਆਨ ਵੀ ਵੇਖ ਲਓ ਨਾ ਤੁਸੀਂ, ਪੰਜਾਬ ਦੇ ਸਮਾਰਕਾਂ ਨੂੰ ਲੈ ਕੇ, ਅੰਮ੍ਰਿਤਸਰ ਦੇ ਇੰਪਰੂਵਮੈਂਟ ਟਰੱਸਟ ਨੂੰ ਲੈ ਕੇ, ਉਹ ਹਮੇਸ਼ਾ ਫੇਰ ਬਦਲ ਲੈਂਦੇ ਆ। ਹੁਣ ਮੇਰੀ ਗੱਲ ਸੁਣੋ, ਪਹਿਲਾਂ ਇਹਨਾਂ ਨੇ ਜਲੰਧਰ ਦੀਆਂ ਵੈਦ ਕਲੋਨੀਆਂ ਤੇ ਸਵਾਲ ਉਠਾਏ, ਬਾਅਦ ਚ ਕੈਬਨਿਟ ਚ ਸਹਿਮਤੀ ਜਤਾ ਦਿੱਤੀ। ਮੇਰਾ ਮਤਲਬ ਇਹ ਪੋਲੀਟੀਕਲੀ ਅਨਮੈਚੁਰ ਜਿਹੜਾ ਆ ਉਹ ਕਿਤੇ ਨਾ ਕਿਤੇ ਨਹੀਂ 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 ਇੱਕ ਗੱਲ ਹੀ ਮਸਟ ਰਿਅਲਾਈਜ਼ ਕਿ ਕੈਪਟਨ ਸਾਹਿਬ ਨੇ ਅਕਾਲੀ ਦਲ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਣਾ। ਲੁਧਿਆਣਾ ਇੰਪਰੂਵਮੈਂਟ ਟਰੱਸਟ, ਅੰਮ੍ਰਿਤਸਰ ਇੰਪਰੂਵਮੈਂਟ ਟਰੱਸਟ ਦੇ ਵਿੱਚ ਉਹਨਾਂ ਨੂੰ ਉਹ ਉਹਦੇ ਵਿੱਚ ਉਹਨਾਂ ਨੂੰ ਦੇ ਕੇ ਗਏ ਹੋਏ ਹੈ ਕਲੀਨ ਚਿੱਟ। ਠੀਕ ਹੈ, ਉਹ ਉਹਨਾਂ ਦੇ ਆਸਾਨ ਤਲੇ ਹੈਗੇ ਅਕਾਲੀ ਦਲ ਦੇ, ਕੈਪਟਨ ਸਾਹਿਬ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲੈਣਗੇ। ਹਾਂ, 2021-22 ਦੇ ਵਿੱਚ ਜਦੋਂ ਸ਼ਾਇਦ ਨੰਬਰ ਦੀ ਗੇਮ ਬਣਾਉਣੀ ਹੋਵੇ ਤਾਂ ਥੋੜ੍ਹਾ ਬਹੁਤ ਇੱਕ ਦਿਖਾਵੇ ਵਾਸਤੇ ਕੁਝ ਗੱਠਜੋੜ ਹੋ ਗਿਆ ਕਾਂਗਰਸ ਨਾਲ, ਫਿਰ ਐਕਸ਼ਨ ਕਰਵਾ ਲਓ। ਨਹੀਂ, ਗੱਠਜੋੜ ਸਾਡਾ ਹੋ ਹੀ ਨਹੀਂ ਰਿਹਾ, ਤੁਸੀਂ ਐਵੇਂ ਕਿਉਂ ਕਹਿੰਦੇ? ਜੇ ਹੋ ਗਿਆ ਤਾਂ ਮੈਂ ਕਹਿ ਰਿਹਾ ਨਾ, ਜੇ ਹੋ ਗਿਆ ਤਾਂ ਫਿਰ ਐਕਸ਼ਨ ਕਰਵਾ ਲਓਗੇ? ਜੇ ਸ਼ਬਦ ਜੇ ਸ਼ਬਦ ਬਹੁਤ ਫਿਰ ਤੁਸੀਂ ਵੀ ਉਹਨਾਂ ਔਖਾ ਨਹੀਂ ਹੈ, ਬਹੁਤ ਮਤਲਬ ਜਿਵੇਂ ਮਰਜ਼ੀ ਤੋੜ ਮਰੋੜ ਕੇ ਜਿੱਥੇ ਮਰਜ਼ੀ ਲਗਾ ਦਿਓ। ਹਰਿੰਦਰ ਭਾਜਨ ਤੋਂ ਦੇਖੋ, ਮੈਂ ਤਾਂ ਕਹਿ ਰਿਹਾ ਵੀ ਸਿੱਧੂ ਸਾਹਿਬ ਨੂੰ ਕੋਈ ਬਹੁਤਾ ਸੀਰੀਅਸਲੀ ਨਹੀਂ ਲੈਣਾ ਚਾਹੀਦਾ, ਕਿਉਂਕਿ ਠੀਕ ਹੈ ਕੰਗ ਸਾਹਿਬ ਨੇ ਵੀ ਉਹਨਾਂ ਨੇ ਕੈਗ ਦੀ ਰਿਪੋਰਟ ਦਾ ਹਵਾਲਾ ਦਿੱਤਾ। ਚੰਦੂ ਮਹਿਰਾ ਸਾਹਿਬ, ਇੱਕ ਮਿੰਟ, ਤੁਸੀਂ ਵਿਧਾਨ ਸਭਾ 'ਚ ਬਹਿੰਦੇ ਹੋ ਉੱਥੇ ਕੈਗ ਦੀ ਰਿਪੋਰਟ ਦਾ ਜ਼ਿਕਰ ਹੁੰਦਾ, ਉਹਨਾਂ ਨੇ ਕੈਗ ਦੀ ਰਿਪੋਰਟ ਦਾ ਹਵਾਲਾ ਵੀ ਦਿੱਤਾ। ਉਹਨੂੰ ਸੀਰੀਅਸ ਸੀਐਮ ਸਾਹਿਬ ਤੇ ਸੀਰੀਅਸ ਕੇਪੀ ਜੀ, ਜੋ ਮੈਂ ਕਹਿ ਰਿਹਾ ਮੇਰਾ ਪੁਆਇੰਟ ਪੂਰਾ ਆ ਲੈਣ, ਫਿਰ ਮੈਂ ਤੁਹਾਡਾ ਸਵਾਗਤ ਕਰੂੰਗਾ ਤੁਹਾਡੇ ਅਗਲੇ ਸਵਾਲ ਦਾ। ਹਾਂ ਬੋਲੋ। ਮੈਂ ਤਾਂ ਕਹਿ ਰਿਹਾ ਵੀ ਯੂ ਟਰਨ ਲੈਣੇ ਆ, ਸੀਰੀਅਸਲੀ ਲੈਣਾ ਚਾਹੀਦਾ, ਕਿਉਂਕਿ ਜਿਸ ਕੈਪਟਨ ਸਾਹਿਬ ਦੇ ਥੱਲੇ ਉਹ ਕੰਮ ਕਰ ਰਹੇ ਨੇ ਅੱਜ, ਉਹ ਕੈਪਟਨ ਸਾਹਿਬ ਬਾਰੇ ਉਹਨਾਂ ਦੇ ਅੱਜ ਤੋਂ 7-8 ਸਾਲ ਪਹਿਲਾਂ ਬਿਆਨ ਕੀ ਸੀਗੇ, ਮੈਂ ਸਮਝਦਾ ਉਹ ਆਪ ਹੀ ਤੁਹਾਨੂੰ ਦੱਸ ਦੇਣਗੇ ਵੀ ਉਹ ਕਿਸ ਤਰ੍ਹਾਂ ਦੇ ਬੰਦੇ ਨੇ। ਦੇਖੋ, ਗੱਲ ਜ਼ਮੀਰ ਜਾਗਦਾ ਜਾਂ ਨਹੀਂ ਜਾਗਦਾ, ਸਰਦਾਰ ਤਰਲੋਚਨ ਸਿੰਘ ਜੀ ਮੈਂ ਸਮਝਦਾ ਇਸ ਗੱਲ 'ਤੇ ਜ਼ਿਆਦਾ ਜਵਾਬ ਦੇ ਸਕਦੇ ਆ, ਕਿਉਂਕਿ ਸਾਡਾ ਕਿਹਾ ਹੋਇਆ ਤਾਂ ਇਹ ਲੱਗਣਾ ਵੀ ਓਪੋਜੀਸ਼ਨ 'ਤੇ ਐਲੀਗੇਸ਼ਨ ਲਾਉਂਦੇ ਨੇ। 10 ਸਾਲ ਜੀ ਸਰਕਾਰ ਵਿੱਚੋਂ ਰਹੇ ਕਿ ਜ਼ਮੀਰ ਮਾਰ ਕੇ ਰਹੇ, ਮੈਂ ਜਾਗਦੇ ਜ਼ਮੀਰ ਵਾਲਾ ਉਹਨਾਂ ਨੂੰ ਕਹਿ ਦਿੰਦਾ। ਚੰਗੇ ਸੈਲੀਬ੍ਰਿਟੀ ਸੀ, ਚੰਗੇ ਕ੍ਰਿਕਟਰ ਸੀਗੇ ਉਹ, ਅਤੇ ਮੈਂ ਉਹਨਾਂ ਦਾ ਸਤਿਕਾਰ ਕਰਦਾ, ਪਰ 10 ਸਾਲ ਜੀ ਸਰਕਾਰ ਵਿੱਚ ਰਹੇ ਹੋ ਕਿ ਜ਼ਮੀਰ ਮਾਰ ਕੇ ਰਹੇ, ਸਵਾਲ ਅੱਜ ਇਹ ਪੰਜਾਬ ਦੇ ਲੋਕ ਪੁੱਛਦੇ ਨੇ। ਅਤੇ ਜੇ ਇਹੀ ਗੱਲਾਂ ਉਹ ਸਰਕਾਰ ਦੇ ਪਹਿਲੇ ਸਾਲ, ਦੂਜੇ ਸਾਲ ਜਾਂ ਲੰਬਾ ਸਮਾਂ ਜਦੋਂ ਸਰਕਾਰ ਦਾ ਰਹਿੰਦਾ ਸੀਗਾ, ਉਹ ਟਨਿਊਰ ਰਹਿੰਦੀ ਸੀਗੀ, ਉਸ ਸਮੇਂ ਕਰਕੇ ਸਰਕਾਰ ਛੱਡ ਕੇ ਬਾਹਰ ਆ ਜਾਂਦੇ, ਇਹ ਗੱਲਾਂ ਦਾ ਸਵਾਗਤ ਹੋਣਾ ਮੰਨਦਾ ਸੀ। ਕੋਈ ਨਾ ਕੋਈ ਤਰਕ ਦੇ ਰੂਪ ਵਿੱਚ ਆਪਾਂ ਇਹਨਾਂ ਨੂੰ ਵਜ਼ਨ ਦੇ ਰੂਪ ਵਿੱਚ ਦੇਖ ਸਕਦੇ ਸੀਗੇ। ਸਰਕਾਰ ਪੂਰੀ ਲੰਘ ਕੇ ਜਦੋਂ ਅਖੀਰਲਾ ਸਮਾਂ ਆ ਗਿਆ, ਉਸ ਸਮੇਂ ਮੈਂ ਸਮਝਦਾ ਛੱਡ ਕੇ ਕਾਂਗਰਸ ਜੁਆਇਨ ਕਰ ਲਈ। ਸੋ ਜਿਸ ਸਰਕਾਰ ਵਿੱਚ ਰਹੇ ਹੋ ਤੁਸੀਂ, ਜਾਂ ਇਹ ਸਭ ਕੁਛ ਇਹ ਕਹਿੰਦੇ ਆ ਵੀ ਇੰਨਾ ਗਲੋਰੀਫਿਕੇਸ਼ਨ 'ਤੇ ਪੈਸਾ ਖਰਚ ਹੋਇਆ, ਉਹਦਾ ਜਵਾਬ ਮੈਂ ਸਮਝਦਾ ਕੈਪਟਨ ਸਾਹਿਬ ਨਾਲੋਂ ਵੀ ਪਹਿਲਾਂ ਸਿੱਧੂ ਸਾਹਿਬ ਜਵਾਬ ਦੇ ਨੇ। ਉਹਨਾਂ ਦੇ ਮੈਡਮ ਸਰਕਾਰ ਦੇ ਵਿੱਚ ਝੰਡੀ ਬੈਠੇ ਰਹੇ ਨੇ। ਫਿਰ ਤਾਂ ਸਿੱਧੂ ਸਾਹਿਬ ਨੂੰ ਇਹ ਸਵਾਲ ਦਾ ਜਵਾਬ ਵੀ ਦੇਣਾ ਚਾਹੀਦਾ ਕਿ ਨਵਜੋਤ ਕੌਰ ਸਿੱਧੂ ਉਸ ਸਰਕਾਰ ਦਾ ਹਿੱਸਾ ਰਹੇ। ਦੇਖੋ, ਜਿੱਥੋਂ ਤੱਕ ਪਹਿਲੀ ਸਰਕਾਰ ਦਾ ਹਿੱਸਾ ਰਹਿਣ ਦਾ ਉਹਨਾਂ ਦਾ ਹੈਗਾ, ਉਹ ਕਾਰਗੁਜ਼ਾਰੀ ਸਾਰੇ ਜਾਣਦੇ ਨੇ ਕਿਵੇਂ ਕਿਵੇਂ ਜੋ ਰਿਹਾ, ਉਹਦੇ ਬਾਰੇ ਆਪਾਂ ਜ਼ਿਆਦਾ ਗੱਲ ਕਰ ਲਈ। ਲੇਕਿਨ ਜੋ ਹੁਣ ਗੱਲ ਕੀਤੀ ਉਹਨਾਂ ਨੇ, ਤੁਸੀਂ ਕੈਪਟਨ ਸਾਹਿਬ ਨੂੰ ਕਹਿਤਾ ਵੀ ਕੋਈ ਗੱਲ ਕਰਨ ਦੀ ਜ਼ਰੂਰਤ ਨਹੀਂ ਹੈ? ਨਹੀਂ ਨਹੀਂ, ਤੁਸੀਂ ਇਸ ਕਰਕੇ ਪੰਜਾਬ ਦੀ ਡਿਵੈਲਪਮੈਂਟ ਨਹੀਂ ਹੋ ਸਕਦੀ। ਨਹੀਂ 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 ਦੇਖੋ, ਇੱਥੇ ਜਿਹੜੀ ਗੱਲ ਮੈਂ ਕਰ ਰਿਹਾ, ਥੋੜ੍ਹਾ ਜਿਹਾ ਮੈਨੂੰ ਤੁਸੀਂ ਪੂਰੀ ਗੱਲ ਮੈਨੂੰ ਬੋਲੋ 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 ਨਾ ਤਾਂ ਸਿੱਧੂ ਸਾਹਿਬ ਗਲਤ ਨੇ, ਨਾ ਕੈਪਟਨ ਸਾਹਿਬ ਗਲਤ ਨੇ, ਦੋਨੋਂ ਆਪਣੀ ਥਾਂ ਬਿਲਕੁਲ ਸਹੀ ਨੇ। ਆਪਾਂ ਹੀ ਗਲਤ ਹੈ, ਆਪਾਂ ਸਮਝਣ ਦੀ ਗਲਤੀ ਕਰ ਰਹੇ ਹਾਂ। ਅੱਛਾ, ਕਾਰਨ ਕੀ ਹੈ? ਦੇਖੋ, ਉਹਨਾਂ ਨੇ ਦੋ ਗੱਲਾਂ ਕੀਤੀਆਂ ਨੇ, ਇੱਕ ਤਾਂ ਜਿਹੜੇ ਹੈਗੇ ਆ ਕਿ ਐਡਵਰਟੀਜ਼ਮੈਂਟ 'ਤੇ ਪੈਸਾ ਲਾਇਆ, ਇੱਕ ਜੋ ਹੈਲੀਕਾਪਟਰ ਦੀ ਜਿਹੜੀ ਗੱਲ ਕਰਦੇ ਆ ਉਹਦੇ 'ਤੇ ਖਰਚਾ ਕੀਤਾ ਹੈ। ਦੇਖੋ, ਇੱਥੇ ਚੀਫ ਮਿਨਿਸਟਰ ਨੂੰ ਕੋਈ ਵੀ ਹੋਵੇ, ਇਹਨੂੰ ਇੰਟਾਈਟਲਮੈਂਟ ਹੁੰਦੀ ਹੈ, ਹੈਲੀਕਾਪਟਰ ਦੇ ਦੁਆਰ 'ਤੇ ਖੜਾ ਹੁੰਦਾ, ਜਿੱਥੇ ਜਿੰਨਾ ਮਰਜ਼ੀ ਵਰਤਣਾ, ਸੰਜਮ ਨਾਲ ਵਰਤਣਾ ਜਾਂ ਉਹਨੂੰ ਉਹਦਾ ਜਿੰਨਾ ਜ਼ਿਆਦਾ ਜ਼ਿਆਦਾ ਵਰਤ ਕਰਨਾ, ਇਹ ਉਹਦੇ ਹੱਥ ਹੁੰਦਾ। ਦੂਜੀ ਗੱਲ ਜਿਹੜੀ ਹੈਗੀ ਐਡਵਰਟੀਜ਼ਮੈਂਟ ਦੀ, ਉਹ ਵੀ ਸਰਕਾਰ ਦੇ ਕੋਲ ਅਧਿਕਾਰ ਤਾਂ ਹੁੰਦਾ ਕਾਨੂੰਨੀ ਤੌਰ 'ਤੇ, ਉਹਨੂੰ ਆਪਾਂ ਗੈਰ ਕਾਨੂੰਨੀ ਜਾਂ ਕੋਈ ਜੁਰਮ ਨਹੀਂ ਕਹਿ ਸਕਦੇ, ਲੇਕਿਨ ਕਿੰਨਾ ਯੂਜ਼ ਕਰਨਾ, ਕਿੰਨਾ ਵਰਤਣਾ, ਇਹ ਹਮੇਸ਼ਾ ਦੇਖੋ ਜੇ ਕੈਪਟਨ ਸਾਹਿਬ ਇਸੇ ਕਰਕੇ ਹੈਗਾ ਕਿ ਕਾਨੂੰਨ ਦੇ ਮੁਤਾਬਕ ਉਹ ਹੋ ਸਕਦਾ, ਲੇਕਿਨ ਉਹਨੂੰ ਤੁਸੀਂ ਸੰਜਮ ਨਾਲ, ਇਹਦਾ ਮਤਲਬ ਜਿਹੜੇ ਤੁਸੀਂ ਕਹੀਓ, ਮੈਨੂੰ ਗੱਲ ਤੁਹਾਡੀ ਗੱਲ ਤੇ ਆ ਰਹੀ ਹੈ, ਲੈਣ ਦਿਓ, ਤੁਸੀਂ ਗੱਲ ਇਹ ਕਹੀ ਹੈ ਕਿ ਇਹਨੂੰ ਆਪਾਂ ਜੁਰਮ ਨਹੀਂ ਕਹਿ ਸਕਦੇ, ਇਹਦਾ ਮੈਂ ਨਿਯੋਜ, ਕਿਉਂਕਿ ਜੋ ਰੂਲਸ ਦੇ ਮੁਤਾਬਕ ਜਿੰਨਾ
चीफ मिनिस्टर की जी डिपेंड करता कि उन्हें वो संजम न वरतना या पैसा उड़ाना जिम्मे मर्जी करना लेकिन उत्थे तुसी जुर्म नहीं कोई जुर्म नहीं है। नवजोत सिंह सिद्धू फिर यह गल क्यों कहें कि फौजदारी मुकदमा दर्ज होना चाहिए ये वकील है नाल सोए साहब वकील ही बैठे मोस्टली पैनल देखो जो मुद्दा हैगा एडवरटाइजमेंट का जां हैलीकॉप्टर चलाउण दा देखो जिवें सवेर साहब ने कहा वो गल ठीक है इन्हां दी भी ये सीएम ने देखना भी किन्नी समर्था आ स्टेट की किन्ना क असीं खर्च सकते हैं किन्ना कहीं वरत सकते हैं। मैं लगता अकाली दल तो इहनूं इदां भी कहेगा भी बादल साहब ज़्यादा घूमते लोगों जी जाते ता ही खर्चा किया पर उस तो वड्डी के पी जी जिहड़ा मुद्दा सिद्धू नवजोत सिंह सिद्धू का नवजोत सिंह सिद्धू सवाल एक गल कर रहा वो सवाल हो सकता झूठे लैन का सवाल हो सकता भ्रिष्टाचार का सवाल हो सकता अकाली दल दियां होर जिहड़ियां बेनजमियां दा वो तो यह गल कहिंदा भी तुसीं लोगों नूं यह गल्लां कहियां सी भी सानूं वोट पाओ जिन्हें ड्रग वेची उहनूं मैं चार हफ्तियां च अंदर कर दूंगा सानू वोट पाओ जिहड़ा जिहड़े हलका जथेदार जां इंचार्ज ने ओ जिहड़ा राज चलाउंदे ने डीसी ते एसएसपी दी थां ते मैं बंदे बना दूंगा और मुकदी गल जिहड़े यही कहिंदे ने क्योंकि देखो पार्टी ते कांग्रेस दा ते एजेंडा यही सी ना विधानसभा च भी अकाली दल बीजेपी ने 10 साल च बहुत बुरा हाल किया हुण मैं कोई हामी नहीं भरिया नवजोत सिंह इदां ना सोचो मैं अज जर्नलिस्ट ये गल कहिंदा भी वह अपनी थां ते खड़ के वो गल कहता है भी जो वोटर ने वादा किया पूरा करो हूँ कैप्टन साहब और उन्होंने सारी जी टीम है ये दिस रहा ये सियासी कतारबंदी हो रही है तृप्त रजिंदर बाजवाना ठीक है एक बयान मैनू भी लगता है भी नवजोत सिंह सिद्धू होना गलत गया जिमें चंदू माजा साहब ने कहा पर जेडे अंकड़े की गल है ऐड की गल अगले दिन ही तृप्त रजिंदर बाजवा होना का बयान आ गया जेडे सजीवा मंदे जाते हैं कैप्टन साहब के उन्होंने बड़े क्रिटिसाइज किया नवजोत सिंह सिद्धू को भी ये तो गल ही नहीं बनती वो अटैक तो कर रहे थे नवजोत सिद्धू से पर लोगों को एक गल चल गई भी जेड़ा बादलों विरुद्ध बोलता जेड़ा अकाली दल बीजेपी की सरकार के विरुद्ध बोलता है कांग्रेस पार्टी हुण उहदा विरोध कर रही है सो वो कांग्रेस के नुकसान से यह गल जा रही है जिहड़ी आम आदमी पार्टी कहती है भी ये फ्रेंडली मैच खेल रहे हैं सो इहदे नाल मैनूं लगता भी बड़ी वड्डी सियासी कतारबंदी अगले दिनों च बनेगी नवजोत सिंह सिद्धू च दूसरियां पार्टियां च यानी कि आम आदमी पार्टी वांगू जिहड़ा क्लेश है वह कांग्रेस च बिल्कुल बस बिल्कुल छोटा ब्रेक लैणे ब्रेक तों वापस आवांगे सियासत दे विच की कुछ हो जाए कदों हो जाए पता नहीं लगता गा सियासत दे विच कि कतार है जी खड़ी हो जाए तो कि ना खड़ी हो सवाल बहुत सारे है क्या। सवाल यह भी हैगा नवजोत सिंह सिद्धू जो गल कहते हैं कि सुखबीर सिंह बादल से फौजदारी केस दर्ज होना चाहिए कि नवजोत सिंह सिद्धू खुद ही केस दर्ज करा सकते ब्रेक तो वापस आ रहे बादलों कैप्टन तो सिद्धू एक सुर क्यों नहीं गए इस सवाल से अं चर्चा कर रहे हैं खास पैनल साडा मौजूद है जसदेव सिंह नवजोत सिंह सिद्धू जे ये दावा करते हैं कि सुखबीर सिंह बादल से केस दर्ज होना चाहिए फौजदारी केस तुम वकील हो तो केस दर्ज करवा सकते नवजोत सिंह सिद्धू खुद देखो तुम ना केस दे, केस रिलेटिड इतने मैं कोई भी तथ थोड़ा फॉर एग्जाम्पल एज एन एडवोकेट दसा बट अल्टीमेटली जज की डिस्क्रिप्शन के उपर होंगे सो मैं नहीं लगता कि इतने मैं मतलब कोई नंबर बनाने लिया कोई यहोजे मैं बोला गल् कि भी हाँ जी सिर्फ देखो एक वैसे है क्रिमिनल ब्रीच ऑफ ट्रस्ट है वह भी सरकारी जे हो तो 409 IPC वगैरह लग जाती है ठीक है वो इनग्रीडियंट्स वगैरह पूरे करने होंगे है बट मेरे ख्याल तो सी जे 184 करोड़ का उन्होंने आंकड़ा दिता है एक होंगी है एड फॉर एग्जाम्पल सरकार मेरा सवाल होर सी मैं अगे फिर बोलूँ मेरा सवाल यह नवजोत सिद्धू एक कैबिनेट मंत्री के तौर पर खुद केस दर्ज करा सकते हैं हाँ सरकार नू ओ इन दा पूरा डिपार्टमेंट है अतुल नंदा एजी है ठीक है ना करा सकते हैं ना निजी तौर ते करा सकते कि नहीं करा सकते निजी तौर ते भी कंप्लेंट हाँ बिल्कुल कंप्लेंट केस पै सकता है जो भी गल नहीं है ठीक है इहदा मतलब नवजोत सिंह सिद्धू भी खुद केस विच नहीं पैना चाहुंदे कैप्टन अमरिंदर सिंह ते सुटना चाहुंदे मैं थोड़ा समझना चाह रहा ना मैनू नहीं समझ आ रही ना मैं समझना चाहुंदा नहीं देखो मैं तो कहना कि भी उन्होंने कोई गल ही नहीं कर रहे तो बस मैं लगता है कि प्रेस कॉन्फ्रेंस करके एक अकाली दल नू उन्हां दी जिहड़ी पोलां खोलण दी एक लड़ी लगाई है ठीक है हाँ एक सीरीज जी वो कर रहे हैं उन्होंने पता है कि उसके ऊपर कोई एक्शन नहीं होना ठीक है ना भावें असं इन्वेस्टमेंट समिट लै लिया उस तो पहला केबल माफिया की गल केबल माफिया तो अभी भुल गए हूँ एकदम जिहड़ा इन्होंने 2000 करोड़ पता नहीं किन्ने आंकड़े दसे सीगे हुण तो खबरां च भी आना बंद हो गया ठीक है ना एक साल तो वह गिनवाई जा रही है स्कैम गिनवा रहे हैं ठीक है ना फिर उसके ऊपर एक्शन नहीं होंदा मतलब देखो देर इज अ थिन लाइन बिटवीन मैं कहांगा डिसिप्लिन ठीक है
ਐਂਡ ਕਿਸੇ ਹੋਰ ਦੇ ਮਤਲਬ ਪੁਰਾਣੀ ਪਾਰਟੀ ਦੇ ਸਕੈਮਸ ਕੱਢਣੇ, ਠੀਕ ਹੈ ਨਾ, ਤੁਸੀਂ ਸਕੈਮਸ ਬੋਲ ਰਹੇ ਹੋ, ਬਟ ਉਸ ਤੋਂ ਬਾਅਦ ਜਿਹੜਾ ਇਹਨੇ ਢੱਕਣ ਢੱਕਣ ਵਰਡ ਯੂਜ਼ ਕੀਤਾ, ਮਤਲਬ ਸਮਵੇ ਡਾਊਨ ਦਾ ਲਾਈਨ ਮੈਨੂੰ ਇਹ ਮਤਲਬ ਐਵੇਂ ਲੱਗਦਾ ਕਿ ਬਈ ਇਹ ਸ਼ਬਦਾਵਲੀ ਇੱਕ ਇਨਡਿਸਿਪਲਿਨ ਵੀ ਹੈ। ਠੀਕ ਹੈ, ਤੁਸੀਂ ਆਂਕੜੇ ਦੱਸ ਰਹੇ ਹੋ, ਹੁਣ 184 ਕਰੋੜ ਦਾ ਆਂਕੜਾ, ਇਟ ਸ਼ੁੱਡ ਬੀ ਡਿਵਾਈਡਡ, ਪ੍ਰੋਪਰ ਹੋਣਾ ਚਾਹੀਦਾ। ਕੁਛ ਪੀ ਆਰ ਦੀ ਸਕੀਮਾਂ ਹੁੰਦੀਆਂ ਜਿਹੜੀਆਂ ਪੋਲੀਓ ਡਰੋਪਸ ਜਾਂ ਕੋਈ ਇਹੋ ਜਿਹੇ ਡਰੋਪਸ, ਉਹਦੇ ਵਾਸਤੇ ਐਡਵਰਟਾਈਜ਼ਮੈਂਟ ਜ਼ਰੂਰੀ ਵੀ ਹੁੰਦੀ ਹੈ। ਹੁਣ ਇਹਨਾਂ ਨੇ ਕਿਹਾ ਸੈਲਫ ਪ੍ਰਮੋਸ਼ਨ ਵਾਸਤੇ, ਜੇ ਸੈਲਫ ਪ੍ਰਮੋਸ਼ਨ ਵਾਸਤੇ 184 ਕਰੋੜ ਦਾ ਆਂਕੜਾ ਦੱਸਿਆ, ਇਹ ਡੇਂਜਰਸ ਹੈ। ਤੁਹਾਡਾ 500 ਕਰੋੜ ਦਿੱਲੀ ਦਾ ਕੇਪੀ ਸਿੰਘ ਜੀ, ਹੁਣ ਮੇਰੇ ਤੇ ਜੇ ਗੱਲ ਇਹਨਾਂ ਨੇ ਪਾਈ ਹੈ ਸਵੈਰ ਸਾਹਿਬ ਦੀ, ਜੋ ਆਦਤ ਹੈ ਬਚਣ ਦੀ ਕੋਸ਼ਿਸ਼ ਕਰਦੇ ਹੈ, ਠੀਕ ਹੈ, ਇਹਦੇ ਉੱਪਰ ਤੁਸੀਂ ਦੁਬਾਰਾ ਡਿਬੇਟ ਰੱਖ ਲਿਓ ਸਵੈਰ ਸਾਹਿਬ, ਤੁਹਾਨੂੰ ਇੱਕ ਇੱਕ ਗੱਲ ਦਾ ਜਵਾਬ ਦੇ ਦੂੰਗਾ, ਐਵੇਂ ਗੱਲ ਨੂੰ ਘੁਮਾਉਣਾ ਇੱਥੇ, ਠੀਕ ਹੈ, ਇਹ ਤੁਹਾਡੇ ਪਲਾਂਟ ਕੀਤੀਆਂ ਨਿਊਜ਼ ਹੈ ਅਕਾਲੀ ਦਲ ਰਲ ਕੇ, ਜੇ ਕੁਛ ਇਹੋ ਜਿਹਾ ਹੁੰਦਾ ਨਾ ਤਾਂ ਹਜੇ ਤਾਂ ਕੈਗ ਨੇ ਕੋਈ ਦੱਸਦੀ ਹੁੰਦੀ, ਮੇਰੇ ਕੋਲ ਪਈਆਂ ਨੇ ਫਰੰਟ ਪੇਜ ਤੇ ਪੂਰੀਆਂ ਫੁੱਲ ਪੇਜ, ਉਹ ਤੁਹਾਡੇ ਬੰਦੇ ਸੀਗੇ, ਉਹ ਕਿਹੜਾ ਤੁਹਾਡਾ ਐ ਸੀਗਾ, ਪ੍ਰਸ਼ਾਂਤ ਕਿਸ਼ੋਰ ਤੇ ਹੀ ਸੀਗਾ ਸਾਰਾ ਕੁਝ। ਇੱਕ ਐਡ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਦਿੱਲੀ ਦੇ ਵਿੱਚ ਕਲੀਨਿਕ ਬਣੇ, ਉਹ ਪੰਜਾਬ ਦੇ ਵਿੱਚ ਐਡ ਦਿੱਤੀ ਗਈ ਡਿਊਰਿੰਗ ਇਲੈਕਸ਼ਨਸ, ਨਹੀਂ ਪੰਜਾਬ ਦੇ ਵਿੱਚ ਦਿੱਲੀ ਦੇ ਜਿਹੜੀ ਸਰਕਾਰ ਨੇ ਦਿੱਤੀ ਹੈ, ਉਹ ਆਰਟੀਆਈ ਦੇ ਅਧੀਨ ਜਿਹੜੀ ਇਨਫੋਰਮੇਸ਼ਨ ਮੰਗੀ ਗਈ ਸੀ ਉਹਦੇ ਮੁਤਾਬਕ, ਉਹ ਜਿਹੜੀ ਦਿੱਲੀ ਸਰਕਾਰ ਦੀਆਂ ਪ੍ਰਾਪਤੀਆਂ ਸੀ ਉਹ ਦਿੱਲੀ ਦੇ ਖਜ਼ਾਨੇ ਚੋਂ ਪੰਜਾਬ ਵਿੱਚ ਜਾਰੀ ਕੀਤੀਆਂ ਗਈਆਂ। ਇਹ ਪੋਸੀਬਲ ਹੀ ਨਹੀਂ ਹੈ ਚੰਦੂ ਮਾਜਰਾ ਜੀ, ਪਲੀਜ਼ ਪੰਜਾਬ ਦੇ ਦੇਖੋ, ਤੁਸੀਂ ਵਿਧਾਇਕ ਹੋ, ਜੇ ਇਹ ਗੱਲ ਹੋ ਜੇ ਨਾ, ਜੇ ਇਹ ਗੱਲ ਹੋ ਜੇ ਤੇ ਉਹਦੇ ਉੱਪਰ ਕੇਸ ਦਰਜ ਹੋ ਜਾਏਗਾ। ਦਿਸ ਇਜ਼, ਹਾਂ ਇਹ ਮੈਂ ਤੁਹਾਨੂੰ ਦੱਸ ਦਿੰਦਾ ਜੀ, ਬੜੇ ਮੈਂ ਤੁਹਾਨੂੰ ਸਿੰਪਲ ਲੌਜੀਕ ਦੱਸਦਾ। ਨਹੀਂ ਪੰਜਾਬੀ ਟ੍ਰਿਬਿਊਨ ਅਖਬਾਰ ਆ, ਹਾਂ ਇਹ ਦਿੱਲੀ ਚ ਵੀ ਆ, ਪੰਜਾਬ ਚ ਵੀ ਆ, ਤੇ ਪਰ ਜਿਹੜੇ ਪੰਜਾਬੀ ਦੇ ਪੰਜਾਬ ਵੱਲ ਜਿਹੜੇ ਪੇਪਰ ਟਾਰਗੇਟ ਸੀਗੇ ਉਹਨਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਗਈ। ਦਿੱਲੀ ਐਡੀਸ਼ਨ ਜੋੜ ਆ ਨਾ, ਸਿਰਫ ਆਪਣੀ ਗੱਲ ਨੂੰ ਸਾਬਤ ਕਰਨ ਲਈ ਚੰਦੂ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾਉਣ ਲਈ ਉਹ ਇੱਕ ਉਹ ਮਰਿਆਦਾ ਦੇ ਅੰਦਰ ਇੱਕ ਸਰਕਾਰ ਦਾ ਇੱਕ ਜਿਹੜਾ ਅਦਾਰਾ ਉਹਦੇ ਹਿਸਾਬ ਨਾਲ ਹੁੰਦਾ ਹੈ। ਮੈਂ ਇਹਨੂੰ ਐਵੇਂ ਤੁਸੀਂ ਗਲੋਰੀਫਿਕੇਸ਼ਨ ਦਾ ਨਾਮ ਨਾ ਲਓ। ਦੂਜੀ ਗੱਲ ਕੇ ਪੀ ਜੀ, ਜਿਹੜੀ ਆਪਾਂ ਪਿਛਲੀ ਵਾਰ ਉਹਨੂੰ ਹਲਕੇ ਫੁਲਕੇ ਅੰਦਾਜ਼ 'ਚ ਲੈ ਗਏ, ਮੈਂ ਗੱਲ ਆਪਣੀ ਕਰ ਨਹੀਂ ਪਾਇਆ। ਦੇਖੋ ਸਿੱਧੂ, ਇਹ ਉਹ ਹੀ ਸਿੱਧੂ ਸਾਹਿਬ ਨੇ ਜਿਹੜੇ ਕਹਿੰਦੇ ਸੀ ਮੁੰਨੀ ਤੋਂ ਵੱਧ ਬਦਨਾਮ ਕਾਂਗਰਸ ਹੈ। ਇਹ ਉਹ ਹੀ ਸਿੱਧੂ ਸਾਹਿਬ ਨੇ ਜਿਹੜੇ ਸਰਦਾਰ ਮਨਮੋਹਨ ਸਿੰਘ, ਜਿਨ੍ਹਾਂ ਦੀ ਅਸੀਂ ਵੀ ਰਿਸਪੈਕਟ ਕਰਦੇ, ਉਹਨਾਂ ਨੂੰ ਅਸਰਦਾਰ ਕਹਿੰਦੇ ਸੀ, ਸਰਦਾਰ ਹੈ ਕਿ ਨਹੀਂ ਹੈ। ਇਹ ਉਹੀ ਸਿੱਧੂ ਸਾਹਿਬ ਨੇ ਜਿਹੜਾ ਤੁਸੀਂ ਮੈਨੂੰ ਪਿਛਲੀ ਡਿਬੇਟ 'ਚ ਸਵਾਲ ਪੁੱਛਿਆ ਸੀ, ਪੱਪੂ ਨਾਮ ਰਾਹੁਲ ਗਾਂਧੀ ਨੇ ਕਿਹਨੇ ਦਿੱਤਾ? ਇਹ ਪੱਪੂ ਨਾਂ ਦੀ ਕਾਰਡ ਵੀ ਸਰਦਾਰ ਨਵਜੋਤ ਸਿੰਘ ਸਿੱਧੂ ਹੋਣਾ ਨੇ ਕੀਤੀ ਸੀ। ਦੇਖੋ ਸਿੱਧੂ ਸਾਹਿਬ ਰਾਜਨੀਤਿਕ ਤੌਰ ਤੇ ਅਨਮਚਿਓਰ ਹੈ, ਬੇਬੁਨਿਆਦ ਆਰੋਪ ਮਤਲਬ ਕਾਲੀ ਕਾਲੀ 'ਚ ਲਾ ਦਿੰਦੇ ਆ ਮੀਡੀਆ 'ਚ, ਹਾਂ ਮੀਡੀਆ 'ਚ ਛੋਣ ਵਾਸਤੇ, ਇੱਕ ਸੁਰਖੀਆਂ ਬਣਾਉਣ ਵਾਸਤੇ, ਉਹ ਬਾਅਦ 'ਚ ਯੂ ਟਰਨ ਲੈ ਕੇ ਉਹ ਭਾਰਤੀ ਜਨਤਾ ਪਾਰਟੀ ਨੇ ਰਾਜਨੀਤਿਕ ਇਮਚੋਰ ਪਰਸਨੈਲਿਟੀ ਨੂੰ ਬਹੁਤ ਦੇਰ ਆਪਣੇ ਨਾਲ ਰੱਖਿਆ। ਹੀ ਵਾਜ ਏ ਗ੍ਰੇਟ ਕ੍ਰਿਕੇਟਰ ਔਰ ਕਮੈਂਟੇਟਰ ਔਰ ਸੈਲੀਬ੍ਰਿਟੀ ਸੀ, ਉਹਨਾਂ ਦਾ ਕੰਟਰੀਬਿਊਸ਼ਨ ਬੜਾ ਵੱਡਾ ਰਿਹਾ ਹੈ ਸਿਆਸੀ ਤੌਰ ਤੇ ਇਮਚੋਰ ਪਰਸਨੈਲਿਟੀ ਨੂੰ, ਜੋੜਿਆ ਨਾ ਸ਼ਬਦ ਤੌਰ ਤੇ ਇਮਚੋਰ ਪਰਸਨੈਲਿਟੀ ਨੂੰ ਭਾਰਤੀ ਜਨਤਾ ਪਾਰਟੀ ਨੇ ਬਦਲਾ ਦੀ ਭਾਵਨਾ ਨਾਲ ਤੁਸੀਂ ਆਰੋਪ ਕਿਤਰਾ ਲਾ ਦਿੰਦੇ ਹੋ। ਜਾਤੀ ਕਦ ਬਦਲੇ ਦੀ ਭਾਵਨਾ, ਇੱਕ ਮਿੰਟ ਮਾਨਸਿਕ ਆ, ਇੱਕ ਸਵਾਲ ਹੋਰ ਲੈ ਲਓ ਮੇਰਾ। ਇਹੀ ਨਵਜੋਤ ਸਿੰਘ ਸਿੱਧੂ ਸੀ ਜਿਹਨੂੰ ਸਪੈਸ਼ਲ ਤੌਰ ਤੇ ਸੱਦਾ ਗਿਆ ਸੀਗਾ ਨਰਿੰਦਰ ਮੋਦੀ ਸਾਹਿਬ ਦੀ ਕੰਪੇਨ ਦੇ ਲਈ। ਮੈਂ ਕਹਿ ਰਿਹਾ ਨਾ, ਇਹੀ ਸਿੱਧੂ ਸਾਹਿਬ ਸੀ ਜਿਹਨਾਂ ਨੂੰ ਕੁਰੂਕਸ਼ੇਤਰ ਆਫਰ ਕੀਤਾ ਗਿਆ ਸੀਗਾ। ਮੈਂ ਕਹਿ ਸਿੱਧੂ ਸਾਹਿਬ ਸੀ ਜਿਹਨਾਂ ਤੋਂ ਅੰਮ੍ਰਿਤਸਰ ਖੋਇਆ ਗਿਆ ਸੀ। ਤਾਂ ਤੁਸੀਂ ਜ਼ਮੀਰ ਦੀ ਗੱਲ ਕਰ ਰਹੇ ਹੋ ਤੇ ਮੁੰਨੀ ਤੋਂ ਬਦਨਾਮ ਕਾਂਗਰਸ 'ਚ ਆ ਕੇ ਕਿਉਂ ਬਹਿ ਕੇ ਗੋਦੀ 'ਚ ਬਹਿ ਕੇ ਹੁਣ ਕਹਿੰਦੇ ਮੈਂ ਕਾਂਗਰਸ ਦਾ ਖੂਨ ਹੈ, ਕੈਪਟਨ ਸਾਹਿਬ ਦਾ ਬੇਟਾ ਬਣ ਗਿਆ ਤੇ ਕੈਪਟਨ ਸਾਹਿਬ ਬਾਰੇ ਕੀ ਕਿਹਾ ਹੈ ਯੂਟਿਊਬ ਤੇ ਦੇਖ ਲਓ। ਜ਼ਮੀਰ ਜਾਗਦਾ ਨਹੀਂ ਹੈ ਨਾ, ਮੇਰੀ ਹੁਣ ਤੁਸੀਂ ਕਹਿ ਰਹੇ ਹੋ ਨਾ ਜ਼ਮੀਰ ਜਾਗਦਾ ਨਹੀਂ ਹੋ ਸਕਦਾ। ਜਿਹੜੀ ਸੀਰੀਅਸ ਗੱਲ ਹੈ, ਦੇਖੋ ਪੰਜਾਬ ਦੇ ਮੰਤਰੀ ਆ, ਕਲੈਕਟਿਵ ਫੈਸਲੇ ਹੁੰਦੇ ਆ ਸਰਕਾਰਾਂ ਦੇ, ਔਰ ਇਹਦੇ 'ਚ ਜਾਤੀਗਤ ਤੁਹਾਡੀ ਲੜਾਈ ਵਿਕਰਮ ਹੋਣਾ ਨਾ ਜਾਂ ਕਿਸੇ ਦੂਜੇ ਤੀਜੇ ਨਾਲ ਹੋ ਸਕਦੀ ਆ, ਉਹਨੂੰ ਤੁਸੀਂ ਰਾਜਨੀਤਿਕ। ਮੈਂ ਤੁਹਾਡੇ ਸਵਾਲ ਤੇ ਆ ਰਿਹਾ। ਮਾਲਵ ਸਿੰਘ ਕੰਗਹਰਾਂ ਦੀ ਗੱਲ ਜਿਹੜੀ ਉਹਨੇ ਕਹੀ, ਤਲੋ ਤੁਸੀਂ ਇਹ ਸਿੱਧੀ ਤੌਰ 'ਤੇ ਗੱਲ ਕਹਿ ਰਹੇ ਕਿ ਨਿੱਜੀ ਲੜਾਈ ਆ ਨਵਜੋਤ ਸਿੱਧੂ 'ਤੇ ਅਤੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੂੰ ਉਹ ਵਿੱਚ ਲੈ ਲੈਂਦੇ ਆ ਲੂਪ 'ਚ, ਹਰੇਕ ਇਸ਼ੂ 'ਤੇ ਵਿੱਚ ਲੂਪ 'ਤੇ ਨਹੀਂ। ਮੈਂ ਆ ਰਿਹਾ ਤੁਹਾਡੇ ਸਵਾਲ 'ਤੇ ਆ ਰਿਹਾ। ਦੇਖੋ ਕੰਗ ਸਾਹਿਬ, ਚੰਦੂ ਮਾਜਰਾ ਜੀ, ਸਵੈਰ ਸਾਹਿਬ ਅਤੇ ਜਸਤੇਜ ਹੋਣੀ, ਇਹ ਆਪੋ ਆਪਣੀ ਪਾਰਟੀਆਂ ਦੇ ਬੁਲਾਰੇ ਨੇ, ਇਹਨਾਂ ਨੇ ਉਸੇ ਐਂਗਲ ਨਾਲ ਗੱਲ ਕਰਨੀ ਹੈ। ਗੱਲ ਇਹ ਹੋ ਰਹੀ ਹੈ ਵੀ ਨਵਜੋਤ ਸਿੰਘ ਸਿੱਧੂ ਕੈਪਟਨ ਅਮਰਿੰਦਰ ਸਿੰਘ ਦੀ ਕਾਰਗੁਜ਼ਾਰੀ ਦੇ ਸਵਾਲ ਖੜਾ ਕਰ ਰਿਹਾ। ਸਵਾਲ ਇਹ ਹੈ, ਹੁਣ ਇਹਨਾਂ ਸਾਰੇ ਨਾਲ ਇੱਕ ਸਵਾਲ ਇਹ ਵੀ ਹੈ, ਜਿਹੜਾ ਨਿੱਜੀ ਲੜਾਈ ਵਾਲਾ,
ਕਿ ਬਾਦਲ ਪਰਿਵਾਰ ਨਾਲ ਨਿੱਜੀ ਲੜਾਈ ਲੜਦੇ ਪਏ ਨਵਜੋਤ ਸਿੰਘ ਸਿੱਧੂ ਨੇ ਉਹ ਡਿੱਗਣ ਮਿੱਠੀ ਨਾਲ ਨਿੱਜੀ ਲੜਾਈ ਲੜਦੇ ਪਏ ਤੁਸੀਂ ਵਿਧਾਨ ਸਭਾ ਵਿੱਚ ਦੇਖਿਆ ਜਿਸ ਤਰੀਕੇ ਨਾਲ ਉੱਥੇ ਵਿਧਾਨ ਸਭਾ ਵਿੱਚ ਚੀਜ਼ਾਂ ਹੋਈਆਂ ਪਿਛਲੇ ਸੈਸ਼ਨ ਵਿੱਚ ਤੁਸੀਂ ਦੇਖ ਚੁੱਕੇ ਹੋ ਜਦੋਂ ਮੈਂ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ ਜਿਹੜੇ ਉੱਥੇ ਵਰਤੇ ਗਏ ਸੀਗੇ ਆਪਣੇ ਨਵਜੋਤ ਸਿੱਧੂ ਹੋਣਾ ਨੇ ਜਦੋਂ ਰਿਜ਼ਾਈਨ ਦਿੱਤਾ ਸੀ ਸੱਚ ਹੈ ਜਾਂ ਝੂਠ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਉਹਨਾਂ ਨੇ ਇਹ ਕਿਹਾ ਸੀ ਵੀ ਬਾਦਲਾਂ ਨੇ ਜਾਂ ਅਕਾਲੀ ਦਲ ਨੇ ਕੰਡੀਸ਼ਨ ਲਾਈ ਸੀ ਭਾਰਤੀ ਜਨਤਾ ਪਾਰਟੀ 'ਤੇ ਵੀ ਇਹਨੂੰ 100 ਵਾਰੀ ਤੁਸੀਂ ਰਾਜ ਸਭਾ ਦਾ ਮੈਂਬਰ ਬਣਾ ਦਿਓ ਪਰ ਪੰਜਾਬ 'ਚ ਜਾਂ ਅੰਮ੍ਰਿਤਸਰ 'ਚ ਇਹਨੂੰ ਟਿਕਟ ਨਾ ਦਿਓ ਸੋ ਉਹ ਇਹ ਦੋਸ਼ ਲਾਉਂਦੇ ਨੇ ਨਵਜੋਤ ਸਿੱਧੂ ਨੇ ਮੈਂ ਨਹੀਂ ਕਹਿੰਦਾ ਸੱਚੇ ਦੋਸ਼ ਲਾਉਂਦੇ ਹੋਣਗੇ ਇਸ ਕਰਕੇ ਵਾਰ ਵਾਰ ਉਹ ਬਾਦਲਾਂ 'ਤੇ ਅਟੈਕ ਕਰਦੇ ਤਾਂ ਇਹ ਗੱਲ ਠੀਕ ਕਿਸੇ ਹੱਦ ਤੱਕ ਦੋਸਤਾਂ ਦੀ ਵੀ ਸਭ ਤੋਂ ਜ਼ਿਆਦਾ ਜ਼ਖਮ ਜੇ ਦਿੱਤੇ ਨੇ ਅਤੇ ਅਕਾਲੀ ਦਲ ਵਾਲਿਆਂ ਨੇ ਉਹਨਾਂ ਨੂੰ ਨਵਜੋਤ ਸਿੱਧੂ ਨੂੰ ਜ਼ਖਮ ਦਿੱਤੇ ਜਦੋਂ ਫਿਰ ਉਹਨਾਂ ਦੇ ਮਾੜਾ ਜਿਹਾ ਉਹ ਰੜਕਦਾ ਅਤੇ ਉੱਠ ਕੇ ਕੋਈ ਫਾਈਲ ਲੈ ਕੇ ਬੈਠ ਜਾਂਦੇ ਆ ਪਰ ਮੈਨੂੰ ਲੱਗਦਾ ਵੀ ਉਹ ਲੜਾਈ ਹੁਣ ਪਿੱਛੇ ਰਹਿ ਗਈ ਹੈ ਹੁਣ ਲੜਾਈ ਬਹੁਤ ਕਲੀਅਰ ਲੜਾਈ ਹੈ ਇੱਕ ਇਹ ਵੀ ਕਿਹਾ ਜਾਂਦਾ ਹੈ ਵੀ ਹਾਂਜੀ ਹਾਂਜੀ ਲੜਾਈ ਹੁਣ ਕੁਰਸੀ ਦੀ ਹੈ ਲੜਾਈ ਬਿਲਕੁਲ ਕੁਰਸੀ ਦੀ ਹੈ ਲੜਾਈ ਸਿਆਸਤ ਦੀ ਹੈ ਔਰ ਸ਼ਾਇਦ ਹਾਈ ਕਮਾਂਡ ਜਿਵੇਂ ਮੇਰੇ ਦੋਸਤ ਕਿਸੇ ਨੇ ਦੱਸਿਆ ਹਾਈ ਕਮਾਂਡ ਨੂੰ ਹੁਣ ਨਵਜੋਤ ਸਿੰਘ ਸਿੱਧੂ ਕਾਂਗਰਸ ਦੀ ਹਾਈ ਕਮਾਂਡ ਨੂੰ ਨਵਜੋਤ ਸਿੰਘ ਸਿੱਧੂ ਜ਼ਿਆਦਾ ਪਿਆਰੇ ਲੱਗਦੇ ਨੇ ਕੈਪਟਨ ਅਮਰਿੰਦਰ ਸਿੰਘ ਮੈਂ ਹੋਰ ਸਵਾਲ ਥੋੜਾ ਹੋਰ ਕਲੀਅਰ ਕਰ ਲਓ ਲੜਾਈ ਕੁਰਸੀ ਦੀ ਹੈ ਬਾਨਾ ਬਾਦਲਾਂ ਦਾ ਇਹਦੇ 'ਚ ਮੈਂ ਥੋੜ੍ਹਾ ਜਿਹਾ ਫਰਕ ਕਹਿੰਦਾ ਹਾਂ ਨਵਜੋਤ ਸਿੱਧੂ ਦੀ ਜਿਹੜੀ ਸ਼ਖਸੀਅਤ ਹੈ ਨਾ ਉਹ ਸਿਰਫ ਬਾਦਲਾਂ ਬਾਰੇ ਨਹੀਂ ਬੋਲਦਾ ਹੋਰ ਵੀ ਉਹਨੇ ਇਹ ਵੀ ਗੱਲ ਕਹੀ ਜਿਵੇਂ ਮੇਰੇ ਮਿੱਤਰਾਂ ਨੇ ਕਿਹਾ ਵੀ ਜੇ ਮੈਨੂੰ ਗ੍ਰਹਿ ਮੰਤਰੀ ਬਣਾ ਦਿੱਤਾ ਜਾਵੇ ਗ੍ਰਹਿ ਵਿਭਾਗ ਦੇ ਦਿੱਤਾ ਜਾਵੇ ਤਾਂ ਮੈਂ ਇੱਦਾਂ ਕਰ ਦੂੰਗਾ ਹੋਰ ਵੀ ਕਈ ਮੁੱਦੇ ਕਹੇ ਨੇ ਨਿੱਜੀ ਬਹੁਤਾ ਨਿੱਜੀ ਨਹੀਂ ਮੈਂ ਕਹਿ ਸਕਦਾ ਕਿਉਂਕਿ ਇਹ ਬੰਦਾ ਇੱਦਾਂ ਦਾ ਹੈ ਵੀ ਇਹ ਵਿਭਾਗ ਬੋਲ ਦਿੰਦਾ ਇਹ ਗੱਲ ਠੀਕ ਹੈ ਕੁਛ ਹੱਦ ਤੱਕ ਠੀਕ ਹੈ ਵੀ ਬਤੌਰ ਮੰਤਰੀ ਸੰਜਮ ਨਾਲ ਬੋਲਣਾ ਚਾਹੀਦਾ ਇਹ ਕਾਲ 'ਚ ਆ ਕੇ ਬੋਲ ਦਿੰਦਾ ਪਰ ਲੜਾਈ ਹੁਣ ਜਿਹੜੀ ਹੈ ਸਿਆਸਤ ਦੀ ਹੈ ਔਰ ਕਾਂਗਰਸ ਦੀ ਅੰਦਰੂਨੀ ਲੜਾਈ ਹੈ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਦੇ ਵਿੱਚ ਅਸੀਂ ਹੋਵਾਂਗੇ ਸਵਾਲ ਬਹੁਤ ਸਾਰੇ ਹੈਗੇ ਆ ਲੜਾਈ ਕੁਰਸੀ ਤੱਕ ਪਹੁੰਚ ਚੁੱਕੀ ਹੈਗੀ ਆ ਰਾਹੁਲ ਗਾਂਧੀ ਨਾਲ ਮੀਟਿੰਗਾਂ ਹੁੰਦੀਆਂ ਹਾਈਕਮਾਂ ਦਾ ਨੇੜਤਾ ਵੱਧਦੀ ਜਾ ਰਹੀ ਹੈਗੀ ਆ ਸਵਾਲ ਇੱਥੇ ਆ ਕੇ ਟਿਕਿਆ ਹੈਗਾ ਇਹ ਕੁਰਸੀ ਦੇ ਵਿੱਚ ਬਹਾਨਾ ਜਿਹੜਾ ਕੋਈ ਹੋਰ ਤਾਂ ਨਹੀਂ ਕੱਢਿਆ ਜਾ ਰਿਹਾ ਕਦੇ ਗ੍ਰਹਿ ਵਿਭਾਗ ਮੈਨੂੰ ਦੇ ਦੇਵੋ ਅਤੇ ਕਦੇ ਬਾਦਲਾਂ 'ਤੇ ਕਾਰਵਾਈ ਕਰੋ ਸਵਾਲ ਬਹੁਤ ਸਾਰੇ ਹੈਗੇ ਬਾਦਲਾਂ 'ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ ਇਹ ਨਵਜੋਤ ਸਿੰਘ ਸਿੱਧੂ ਅਤੇ ਕੈਪਟਨ ਅਮਰਿੰਦਰ ਸਿੰਘ ਜਾਂ ਪੰਜਾਬ ਦੀ ਕੈਬਨਿਟ ਪੰਜਾਬ ਸਰਕਾਰ ਤੈਅ ਕਰੇਗੀ ਪਰ ਸਵਾਲ ਇਹ ਹੈਗਾ ਸਿੱਧੂ ਅਤੇ ਕੈਪਟਨ 'ਚੋਂ ਗੂੰਗਾ ਕੌਣ ਹੈ ਗੂੰਗੇ ਹੁਣ ਪਤਾ ਨਹੀਂ ਹੈ ਅਤੇ ਜਿਹੜੀਆਂ ਗੂੰਗੀਆਂ ਦੁਬਾਰਾ ਹੁਣ ਬੋਲਣ ਲੱਗ ਪਈਆਂ ਅਤੇ ਜਿਹੜੀਆਂ ਬੋਲਦੀਆਂ ਬੋਲਦੀਆਂ ਦੁਬਾਰਾ ਕੁਰਸੀ ਤੱਕ ਪਹੁੰਚ ਕੇ ਬ੍ਰੇਕ ਤੋਂ ਵਾਪਸ ਆ ਗਏ ਬਾਦਲਾਂ 'ਤੇ ਕੈਪਟਨ ਅਤੇ ਸਿੱਧੂ ਇੱਕ ਸੁਰ ਕੇ ਹੋ ਗਏ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਮੈਂ ਤੁਹਾਨੂੰ ਇੱਕ ਸਵਾਲ ਕੀਤਾ ਸੀ ਕੈਗ ਦੀ ਰਿਪੋਰਟ ਦਾ ਉਹਨਾਂ ਨੇ ਕੈਗ ਦੀ ਰਿਪੋਰਟ ਦਾ ਹਵਾਲਾ ਦਿੱਤਾ ਇੱਕ ਸਾਲ ਵਿੱਚ 1,84 ਕਰੋੜ ਰੁਪਏ ਖਰਚੇ ਗਏ 2015 ਤੋਂ 2017 ਤੱਕ 2,37 ਕਰੋੜ ਰੁਪਏ ਖਰਚੇ ਗਏ ਨਵਜੋਤ ਸਿੰਘ ਸਿੱਧੂ ਇਹ ਗੱਲ ਕਹਿ ਰਿਹਾ ਤੁਸੀਂ ਕੈਗ ਦੀ ਰਿਪੋਰਟ ਨੂੰ ਖਾਰਜ ਕਰ ਰਹੇ ਹੋ ਦੇਖੋ ਮੈਂ ਜਾਂ ਨਵਜੋਤ ਸਿੱਧੂ ਦੇ ਕਹਿਣ 'ਤੇ ਜਿਹੜਾ ਸਵਾਲ ਹੈ ਉਹ ਤੁਹਾਨੂੰ ਜ਼ਰੂਰ ਹੈਗਾ ਦੋ ਮੈਂ ਇਹਨੂੰ ਦੋ ਪਾਰਟਸ ਦੇ ਵਿੱਚ ਥੋੜ੍ਹੀ ਗੱਲ ਦਾ ਜਵਾਬ ਦੂੰਗਾ ਇੱਕ ਸਰਦਾਰ ਤਰਲੋਚਨ ਸਿੰਘ ਜੀ ਨੇ ਗੱਲ ਕੀਤੀ ਆ ਕਿ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਕਿਹਾ ਨਾ ਵੀ ਮੈਂ ਗ੍ਰਹਿ ਵਿਭਾਗ ਜੇ ਮੇਰੇ ਕੋਲ ਹੁੰਦਾ ਇਹਨਾਂ ਦੇ ਕਹਿਣ ਤੋਂ ਅਰਥ ਆ ਵੀ ਆਪਣੀ ਕਾਰਗੁਜ਼ਾਰੀ ਦਿਖਾਉਣਾ ਚਾਹੁੰਦੇ ਹਾਂ ਮੈਂ ਇਸ ਚੀਜ਼ ਦਾ ਸਵਾਗਤ ਕਰਦਾ ਅਤੇ ਇਸ ਚੀਜ਼ ਨੂੰ ਮੰਨਦਾ ਵੀ ਮੇਰਾ ਇੱਕ ਤਰਕ ਆ ਹੋ ਸਕਦਾ ਜੇ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ ਪਰ ਇੱਕ ਸਵਾਲ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਆ ਵੀ ਉਹ ਬਤੌਰ ਲੋਕਲ ਬਾਡੀਜ਼ ਡਿਪਾਰਟਮੈਂਟ ਦੇ ਮਿਨਿਸਟਰ ਉਹਨਾਂ ਨੇ ਕੀ ਪਰਫਾਰਮ ਕੀਤਾ ਜੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਹੁੰਦੀ ਉਸ ਮਹਿਕਮੇ ਦੇ ਵਿੱਚ ਫਿਰ ਮੈਂ ਸਮਝਦਾ ਇਸ ਗੱਲ 'ਚ ਵਜਨ ਹੁੰਦਾ ਵੀ ਉਹ ਗ੍ਰਹਿ ਵਿਭਾਗ ਦੇ ਵਿੱਚ ਕੁਛ ਕਾਰਗੁਜ਼ਾਰੀ ਕਰਕੇ ਦਿਖਾਉਂਦੇ ਉਹਨਾਂ ਦੇ ਆਪਣੇ ਡਿਪਾਰਟਮੈਂਟ ਦੀ ਪ੍ਰੋਗਰੈਸ ਆ ਜਿਹੜੀ ਉਹ ਸੁਣ ਮੈਂ ਤੁਹਾਡੇ ਸਾਹਮਣੇ ਰੱਖਦਾ ਇੱਕ ਤਾਂ ਵੱਡੀ ਗਿਣਤੀ 'ਚ ਲੋਕਾਂ ਦੀਆਂ ਜੇਬਾਂ 'ਤੇ ਬੋਝ ਪਾਇਆ ਗਿਆ ਟੈਕਸ ਪਾਇਆ ਗਿਆ ਅਤੇ ਫੈਸਿਲਿਟੀ ਕੀ ਮਿਲੀ ਉਹ ਤੁਹਾਡੇ ਸਾਹਮਣੇ ਆ BRTS ਸਕੀਮ ਸੀ ਜਿਹੜੀ ਉਹ ਬੰਦ ਕਰ ਦਿੱਤੀ ਗਈ ਸੀਵਰੇਜ ਪ੍ਰੋਜੈਕਟ ਚੱਲਦੇ ਬੰਦ ਕਰ ਦਿੱਤੇ ਗਏ ਅਤੇ ਹੈਰੀਟੇਜ ਸਟਰੀਟ ਜਿਹੜੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜਿੱਥੋਂ ਇਹ ਚੁਣ ਕੇ ਆਏ ਨੇ ਅੱਜ ਦਾ ਹਾਲ ਦੇਖੋ ਜਿਹੜਾ ਮਾਣ ਦਵਾਉਂਦੀ ਸੀ ਪੰਜਾਬ ਨੂੰ ਅੱਜ ਉਹਦਾ ਹਾਲ ਦੇਖੋ ਜਾ ਕੇ ਇਹਨਾਂ ਦੇ ਡਿਪਾਰਟਮੈਂਟ ਦਾ ਹਿੱਸਾ ਵਿਰਾਸਤ ਏ ਖਾਲਸਾ ਜਿਹੜਾ ਸਾਡਾ ਮਾਣ ਸੀ ਮੈਂ ਸਮਝਦਾ ਸਾਡੇ ਬੱਚੇ ਸਾਡੀ ਵਿਰਾਸਤ ਨਾਲ ਜੁੜਨ ਦਾ ਇੱਕ ਬਹੁਤ ਵੱਡਾ ਉਪਰਾਲਾ ਸੀ ਉਹਨੂੰ ਕਹਿੰਦੇ ਚਿੱਟਾ ਹਾਥੀ ਆਪਣੇ ਮਹਿਕਮੇ ਦੀ ਪਰਫਾਰਮੈਂਸ ਨੈਗੇਟਿਵ ਰਹੀ ਮੈਂ ਜ਼ੀਰੋ ਨਹੀਂ ਕਹਿੰਦਾ ਨੈਗੇਟਿਵ ਕਹਿੰਦਾ ਅੰਕੜਿਆਂ ਦੇ ਆਧਾਰ ਦੇ ਉੱਤੇ ਕਹਿਣਾ ਦੂਸਰੀ ਗੱਲ ਜਿਹੜੀ ਕੈਗ ਦੀ ਰਿਪੋਰਟ ਦੀ ਤਾਰੀਫ ਵੀ ਕੀਤੀ ਸੀ ਮੈਂ ਉਹ ਵੀ ਕਰ ਲਓ ਨਾ ਯਾਦ ਕਿਹੜੀ ਜੀ ਜੰਗੇ ਯਾਦੀ ਤਾਰੀਫ ਵੀ ਕੀਤੀ ਸੀ ਨੇ ਉਸ ਤਾਰੀਫ ਚੰਦਮਾ ਸਾਹਿਬ ਨਾ ਕੁਝ ਗੱਲਾਂ ਦੇ ਫੈਕਚੁਅਲੀ ਮੈਂ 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 ਜਿੱਥੇ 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 ਠੀਕ ਨਾ ਹੋਵਾਂ ਮੈਂ ਤੁਸੀਂ ਮੇਰੀ ਗੱਲ ਦੀ ਪੁਆਇੰਟ ਆਊਟ ਕਰ ਸਕਦੇ ਹੋ ਜਿਹੜੀ ਦੂਸਰੀ ਗੱਲ ਆ ਨਾ ਜੀ ਜਿਹੜੀ ਕੈਗ ਨੇ ਰਿਪੋਰਟ ਦਿੱਤੀ ਆ ਮੈਂ ਨਹੀਂ ਰਿਪੋਰਟ ਪੜ੍ਹੀ ਹੈਗੀ ਜੋ ਅੰਕੜੇ ਜਾਂ ਸਿੱਧੂ ਸਾਹਿਬ ਦੇ ਕਹਿਣ ਅਨੁਸਾਰ ਮੈਂ ਤੁਹਾਨੂੰ ਇੰਨਾ ਦੱਸ ਸਕਦਾ
ਵੀ ਦੇਖੋ ਜਿਵੇਂ ਦੱਸਿਆ ਜਸਤੇਜ ਜੀ ਨੇ, ਇੱਕ ਤਾਂ ਰੈਗੂਲਰ ਜਿਹੜੀਆਂ ਹੁੰਦੀਆਂ ਹੀ ਹੁੰਦੀਆਂ ਨੇ ਐਡਸ ਉਹ ਆਉਂਦੀਆਂ ਨੇ ਜਿਵੇਂ ਪੋਲੀਓ ਡਰੋਪਸ ਹੋਈਆਂ ਜਾਂ ਹੋਰ ਇੱਦਾਂ ਦੀਆਂ ਜਿਹੜੀਆਂ ਡਿਪਾਰਟਮੈਂਟਸ ਦੇ ਰੈਗੂਲਰ ਪਲਾਨਸ ਹੁੰਦੇ ਨੇ, ਪ੍ਰੋਗਰਾਮਸ ਹੁੰਦੇ ਨੇ ਉਹਨਾਂ ਦੀਆਂ ਆਉਂਦੀਆਂ ਨੇ, ਜਾਂ ਕੋਈ ਧਾਰਮਿਕ ਸਮਾਗਮ ਹੁੰਦੇ ਨੇ ਉਹਨਾਂ ਦੀਆਂ ਆ ਜਾਂਦੀਆਂ ਨੇ, ਜਿਵੇਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੋਇਆ, ਭਗਤ ਸਿੰਘ ਦਾ ਹੋਇਆ, ਸ਼ਹੀਦ ਊਧਮ ਸਿੰਘ ਦਾ ਹੋਇਆ, ਇੱਦਾਂ ਦੇ ਸਟੇਟ ਲੈਵਲ ਦੇ ਫੰਕਸ਼ਨਸ ਦੀਆਂ ਆ ਜਾਂਦੀਆਂ ਨੇ। ਦੂਸਰਾ, ਪੰਜਾਬ ਦੇ ਵਿੱਚ ਸੇਵਾ ਕੇਂਦਰ ਖੋਲ੍ਹੇ, ਪੰਜਾਬ ਦੇ ਵਿੱਚ ਮੈਰੀਟੋਰੀਅਸ ਸਕੂਲਸ ਖੋਲ੍ਹੇ, ਪੰਜਾਬ ਪਾਵਰ ਸਰਪਲਸ ਸਟੇਟ ਬਣਿਆ, ਪੰਜਾਬ ਦੇ ਵਿੱਚ ਰੋਡ ਇਨਫਰਾਸਟ੍ਰਕਚਰ ਬਣਿਆ। ਮੈਂ ਸਮਝਦਾ ਵੀ ਇਹਨਾਂ ਤੋਂ ਬਿਨਾਂ ਜਿਹੜੇ ਇਹ ਚੀਜ਼ਾਂ ਨੇ, ਜੇ ਕੁਛ ਕੀਤਾ ਤਾਂ ਇਹ ਚੀਜ਼ਾਂ ਵੀ ਲੋਕ ਇੰਡਸਟਰੀਅਲਿਸਟ ਵੱਡੇ ਵੱਡੇ ਪੰਜਾਬ ਨੂੰ ਆਧੁਨਿਕ ਪੰਜਾਬ ਦੀ ਮਸ਼ਹੂਰੀ ਕਰਨੀ ਪਈ। ਤੁਸੀਂ ਇਹ ਕਹਿ ਰਹੇ ਹੋ ਆਧੁਨਿਕ ਪੰਜਾਬ ਦੀ ਤਸਵੀਰ ਦੱਸਣ ਲਈ ਮਸ਼ਹੂਰੀ ਕਰਨੀ ਪਈ, ਤੁਸੀਂ ਇਹ ਕਹਿ ਰਹੇ ਹੋ? ਮੈਂ ਕਿਹਾ ਆਪਣੇ ਆਪਣੀ ਮਸ਼ਹੂਰੀ ਨਹੀਂ, ਪੰਜਾਬ ਦੀ ਮਸ਼ਹੂਰੀ ਕਰਨ ਵਾਸਤੇ ਜੇ ਪੰਜਾਬ ਦਾ ਇਹ ਲੱਗਿਆ ਇੱਕ ਰੈਗੂਲਰ ਰੂਟੀਨ ਦਾ ਹਿੱਸਾ, ਇਹ ਕੁਝ ਕਰਨ। ਮੈਂ ਕੰਪੈਰੀਜ਼ਨ ਕਰਨਾ ਚਾਹੁੰਦਾ ਕੇਪੀ ਜੀ ਵੀ ਇਹਨਾਂ ਨੇ, ਮੈਂ ਇਹਨਾਂ ਦੀ ਗੱਲ ਦੱਸ ਰਿਹਾ, ਸਿੱਧੂ ਸਾਹਿਬ ਦਾ ਜ਼ਮੀਰ ਉਦੋਂ ਕਿਉਂ ਨਹੀਂ ਬੋਲਿਆ ਜਦੋਂ ਰੋਜ਼ਗਾਰ ਮੇਲਿਆਂ ਦੇ ਉੱਤੇ, ਜਿਹੜਾ ਮੈਂ ਪਹਿਲਾਂ ਪੁਆਇੰਟ ਆਊਟ ਕੀਤਾ ਵੀ ਰੋਜ਼ਗਾਰ ਮੇਲੇ ਜਿਹੜੇ ਪ੍ਰਾਈਵੇਟ ਇੰਸਟੀਟਿਊਸ਼ਨ ਦਾ ਹਿੱਸਾ ਸੀ ਕੇਵਲ ਮੋਹਰ ਲਾਉਣ ਵਾਸਤੇ ਸਰਕਾਰ ਨੇ, ਉਹਨਾਂ ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਬੇਰਹਿਮੀ ਦੇ ਨਾਲ ਪੰਜਾਬ ਦਾ ਖਾਲੀ ਖਜ਼ਾਨਾ ਜਿਹਨੂੰ ਇਹ ਖਾਲੀ ਕਹਿੰਦੇ ਨੇ ਉਹ ਲੁਟਾਇਆ, ਉਦੋਂ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਜ਼ਮੀਰ ਬੋਲਣਾ ਚਾਹੀਦਾ ਸੀ, ਉਦੋਂ ਕੈਗ ਦੀ ਰਿਪੋਰਟ ਕੀ ਕਹਿ ਸਕਦੀ ਆ, ਇਹ ਉਸ ਸਮੇਂ ਦੱਸਣਾ ਚਾਹੀਦਾ ਸੀਗਾ। ਮੈਂ ਸਮਝਦਾ ਵੀ ਇਹ ਐਵੇਂ ਗਲੋਰੀਫਿਕੇਸ਼ਨ ਵਾਸਤੇ, ਅਸਲ ਮਾਇਨੇ ਵਿੱਚ ਦੇਖੋ ਜਿਹੜਾ ਇਹ ਤਰੀਕਾ ਨਾ ਕਿ ਇੱਕ ਵਜ਼ੀਰ ਕੇਵਲ ਆਪਣੀ ਪਬਲਿਸਿਟੀ ਵਾਸਤੇ ਕੁਝ ਵੀ ਕਹਦਾ ਨਹੀਂ, ਇੱਕ ਦੋ ਦਿਨਾਂ ਦੀਆਂ ਖਬਰਾਂ ਵਾਸਤੇ, ਇਹ ਗਲਤ ਟ੍ਰੈਂਡ ਆ। ਦੇਖੋ ਮੈਂ ਉਹੀ ਕਹਿ ਰਿਹਾ, ਡਿਫਰੈਂਸ ਬੜੇ ਆਰਾਮ ਨਾਲ ਕਲੀਅਰਲੀ ਸਾਹਮਣੇ ਪਤਾ ਲੱਗ ਜਾਂਦਾ। ਜੇ ਤੁਸੀਂ ਕੋਈ ਨਵਾਂ ਫਲਾਈਓਵਰ ਬਣਾ ਰਹੇ ਹੋ, ਤੁਸੀਂ ਇਨੋਗਰੇਸ਼ਨ ਵਾਸਤੇ ਐਡ ਕਰ ਦਿੰਦੇ ਹੋ, ਠੀਕ ਹੈ, ਠੀਕ ਹੈ, ਲੋਕਾਂ ਨੂੰ ਦੱਸਣ ਵਾਸਤੇ, ਪਰ ਜੇ ਉਸ ਤੋਂ ਬਾਅਦ ਤੁਸੀਂ ਲਗਾਤਾਰ ਇੱਕ ਮਹੀਨਾ ਇਹੀ ਚਲਾਈ ਜਾਓ, ਜਾਂ ਇਲੈਕਸ਼ਨ ਦੇ ਨੇੜੇ ਲਗਾਤਾਰ ਫੋਟੋਆਂ ਤੁਹਾਡੀ ਵੱਡੀ ਵੱਡੀ ਲੱਗ ਰਹੀ ਹੈ, ਫਲਾਈਓਵਰ ਬਣਿਆ ਹੋਇਆ, ਜਾਂ ਇੱਕ ਪ੍ਰਾਈਵੇਟ ਚੈਨਲ ਦੇ ਉੱਪਰ, ਨਿਊਜ਼ ਚੈਨਲ ਦੇ ਉੱਪਰ ਲਗਾਤਾਰ ਤੁਹਾਡੀ ਐਡ ਚੱਲ ਰਹੀ ਹੈ, ਠੀਕ ਹੈ, ਕਿ ਵੀ ਦੇਖੋ ਇਹ ਕੀਤਾ ਆਹ ਕੀਤਾ, ਉਹ ਸੈਲਫ ਗਲੋਰੀਫਿਕੇਸ਼ਨ ਹੈ, ਕੀਤਾ, ਠੀਕ ਹੈ, ਇਹ ਕੀਤਾ ਉਹ ਗਲਤ ਹੈ, ਇਹ ਕੀਤਾ ਜਿਹੜਾ ਨਾ ਕੀਤਾ ਹੋਵੇ। ਮੈਂ ਸਮਝਦਾ ਦਿੱਲੀ ਨਾ ਕੀਤਾ ਸਰ, ਦਿੱਲੀ ਦੀ ਪੰਜਾਬ ਦੇ ਵਿੱਚ ਆ ਕੇ ਮਸ਼ਹੂਰੀ ਕਰਨਾ, ਉਹ ਤੁਸੀਂ, ਮੈਂ ਅਜੇ ਫਿਰ ਕਹਿ ਰਿਹਾ, ਮੈਂ ਅਸੀਂ ਗਲਤ ਕਹਿ ਰਹੇ ਹੋ, ਯੂ ਆਰ ਸਟੇਟਮੈਂਟ ਇਜ਼ ਇਨਕਰੈਕਟ, ਤੁਸੀਂ ਸਿਰਫ ਅੱਗੇ ਦੇਖੋ, ਤੁਸੀਂ ਸਿਰਫ ਲੋਕਾਂ ਨੂੰ ਸਾਹੇ ਪਾਣ ਲਈ ਕਹਿ ਰਹੇ ਹੋ, ਤੁਸੀਂ ਇਹਦੇ ਉੱਪਰ ਪ੍ਰੋਪਰ ਡਿਬੇਟ ਰੱਖ ਰਹੇ ਹੋ ਦੁਬਾਰਾ, ਮੇਰੇ ਭਰਾ ਨੇ ਸਦਾ ਜਸਤੇਜ ਸਿੰਘ ਜੀ, ਮੈਂ ਕਹਿੰਦਾ ਜਸਤੇਜ ਜੀ ਆਪਾਂ ਨਾ ਕਰੀਏ, ਨਹੀਂ ਨਹੀਂ, ਇਹ ਦੋ ਮੀਡੀਆ ਪਰਸਨੈਲਿਟੀ ਸਾਡੇ ਵਿੱਚ ਬੈਠੀਆਂ, ਇਹਨਾਂ ਤੋਂ ਪੁੱਛ ਲੈਂਦੇ ਨੇ ਜਸਤੇਜ ਸਿੰਘ ਜੀ, ਜਸਤੇਜ ਜੀ ਸਵਾਲ ਹੈਗਾ, ਤੁਸੀਂ ਇਹਨਾਂ ਸਵਾਲਾਂ ਤੋਂ ਭੱਜ ਨਹੀਂ ਸਕਦੇ, ਪੈਸਾ ਆਇਆ ਜਾ ਰਿਹਾ, ਮੈਂ ਕਹਿੰਦਾ ਦਿੱਲੀ ਸਰਕਾਰ ਦੇ ਸਵਾਲ ਹੈਗੇ, ਇਹਨਾਂ ਤੋਂ ਪੁੱਛ ਲੈਂਦੇ ਹੈਗੇ ਦਿੱਲੀ ਸਰਕਾਰ ਦੇ ਸਵਾਲ ਹੈਗੇ, ਹੈਗੇ ਦਿੱਲੀ ਸਰਕਾਰ ਦੇ ਸਵਾਲ ਹੈਗੇ, ਮੈਂ ਬੋਲਾਂ ਕਾਂਗਰਸ ਸਾਹਿਬ ਕੋਲ ਇਹਨਾਂ ਨੇ ਡਿਬੇਟ ਕਰੋ, ਦਿੱਲੀ ਸਰਕਾਰ ਦੇ ਸਵਾਲ ਹੈਗੇ ਆ, ਤੁਹਾਨੂੰ ਪੈਸੇ ਵਾਪਸ ਵੀ ਪਰਤਾਉਣੇ ਪੈਣਗੇ, ਉਹਦਾ ਸਵਾਲ ਬਹੁਤ ਚੱਲਦਾ ਪਿਆ, ਡਿਬੇਟ ਉਸ ਤੇ ਕਰੋ, ਮੈਂ ਤੁਹਾਨੂੰ ਹੋਰ ਪੂਰੇ ਪ੍ਰੋਪਰ ਉੱਤਰ ਦੇ ਦੂੰਗਾ, ਹੋਰ ਦੱਸੋ, ਪਰ ਨਹੀਂ ਇਹ ਗਲਤ ਹੈ, ਬਿਲਕੁਲ ਪੰਜਾਬੀ ਐਡੀਸ਼ਨ ਦੇ ਵਿੱਚ ਦਿੱਲੀ ਐਡੀਸ਼ਨ ਚ ਦਿੱਤਾ ਹੋਣਾ, ਠੀਕ ਸਰ, ਮੈਂ ਕਹਿੰਦਾ ਵੀ ਇਹਨਾਂ ਤੋਂ ਪੁੱਛੀ ਨਹੀਂ, ਇੱਕ ਮਿੰਟ ਚੰਦੂ ਮਹਾਰਾਜ, ਆਪਾਂ ਕਿਉਂ ਬਹਿਸ ਕਰ ਰਹੇ ਹਾਂ, 100 ਕਰੋੜ ਵਾਪਸ ਕਰਨ ਦਾ ਆਰਡਰ ਹੋਇਆ ਹੋਇਆ, ਹਾਂ ਹੋਇਆ, ਉਹ ਤਾਂ ਜੀ ਹਰ ਜਿਹੜੀ, ਮੈਂ ਜਸਤੇਜ ਜੀ ਕਹਿੰਦਾ, ਮੈਂ ਆਪਾਂ ਨੂੰ ਦੱਸ ਦਿੰਦਾ, ਇਹਨਾਂ ਤੋਂ ਪੁੱਛੀ, ਹਰ ਇਲੈਕਸ਼ਨ ਆਉਂਦੀ ਹੈ ਪਹਿਲੀ, ਮੈਂ ਤੁਹਾਨੂੰ ਦੱਸ ਦਿੰਦਾ, ਐਮਸੀਡੀ ਦੀ ਇਲੈਕਸ਼ਨ ਦੇ ਦੌਰਾਨ ਤੁਸੀਂ ਵਾਪਸ ਕਰਨ ਦਾ ਕਰਤਾ, ਰੀਸੈਂਟਲੀ ਜਿਹੜੀ ਇਲੈਕਸ਼ਨਾਂ ਹੋਈਆਂ ਤੁਸੀਂ ਉਦੋਂ ਕਹਿਤਾ ਵੀ ਆਫੀਸ਼ੀਅਲੀ ਗਲਤ ਹੈ, ਉਸ ਤੋਂ ਬਾਅਦ ਕਰਦੇ ਤੁਸੀਂ ਕੁਝ ਨਹੀਂ ਹੋ, ਬਸ ਉਹਦੇ 'ਚ ਤੁਸੀਂ ਸਾਡੀ ਵੋਟਾਂ ਕੱਟਣ ਵਾਸਤੇ ਇਹ ਕਹਿ ਦਿੰਦੇ ਵੀ ਇਹ ਸਰਕਾਰ ਕਰਪਟ ਹੈ, ਉਸ ਤੋਂ ਬਾਅਦ ਐਕਸ਼ਨ ਕੋਈ ਨਹੀਂ ਲੈਂਦੇ ਤੁਸੀਂ। ਚਲੋ ਠੀਕ ਠੀਕ, ਮਾਲਵੀ ਸਿੰਘ ਅੰਕ, ਸਾਰੀਆਂ ਸਰਕਾਰਾਂ ਇਹ ਪਬਲਿਸਿਟੀ ਕਰਦੀਆਂ, ਸਾਰੀਆਂ ਸਰਕਾਰਾਂ ਗਲੋਰੀਫਿਕੇਸ਼ਨ ਲਈ ਕੰਮ ਕਰਦੀਆਂ, ਇਹ ਕਿਉਂ ਕਰਨਾ ਪੈ ਰਿਹਾ? ਜ਼ਮੀਨ 'ਤੇ ਕੁਛ ਹੁੰਦਾ ਨਹੀਂ, ਇਸ ਲਈ ਕਰਨਾ ਪੈਂਦਾ? ਮੈਂ ਵੀ ਦੇਖੋ, ਮੈਂ ਪਹਿਲਾਂ ਵੀ ਇਹ ਗੱਲ ਕਲੀਅਰ ਕੀਤੀ, ਫਿਰ ਚੰਦੂ ਮਾਜਰਾ ਸਾਹਿਬ ਨੇ ਇਹ ਗੱਲ ਠੀਕ ਕੀਤੀ, ਜਿਹਨੇ ਕੁਛ ਕੀਤਾ ਹੁੰਦਾ ਹੈ ਉਹ ਲੋਕਾਂ ਤੱਕ ਪਹੁੰਚਾਉਣਾ ਵੀ ਤਾਂ ਹੈਗਾ, ਇਹਦੇ 'ਚ ਕੀ ਗਲਤ ਗੱਲ ਹੈ? ਗਲੋਰੀਫਿਕੇਸ਼ਨ ਕੀ ਹੋਈ ਹੈ? ਸਰਕਾਰ ਆਹ ਕੰਮ ਕਰ ਰਹੀ ਹੈ, ਬਹੁਤ ਸਾਰਾ ਵਰਗ ਜਿਹੜਾ ਜਿਹਨੂੰ ਨਹੀਂ ਪਹੁੰਚ ਸਕਦੀ ਗੱਲ, ਉੱਥੇ ਪਹੁੰਚਾਉਣ 'ਚ ਕੀ ਹਰਜ ਹੈ? ਇਹ ਗਲੋਰੀਫਿਕੇਸ਼ਨ ਵਾਲੀ, ਪੰਜਾਬ ਦਾ ਤੁਸੀਂ ਇਨਫਰਾਸਟ੍ਰਕਚਰ ਦੇਖੋ ਨਾ ਪਿਛਲੇ 10 ਸਾਲਾਂ 'ਚ, ਹੁਣ ਵੇਖ ਲਓ, ਇਹ ਜਿਹੜੀ ਇੱਕ ਬੜੀ ਇਹਨਾਂ ਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਸਿੱਧੂ ਸਾਹਿਬ ਦੇ ਡਿਪਾਰਟਮੈਂਟ ਦੇ, ਉਹਦੇ 'ਚ ਇੱਕ ਗੱਲ ਜੋੜਨਾ ਚਾਹੁੰਦਾ, ਲੋਕਲ ਬਾਡੀ ਮਿਨਿਸਟਰ ਜਿਹਦੇ ਅੰਡਰ ਕਾਰਪੋਰੇਸ਼ਨਾਂ ਵੀ ਹੁੰਦੀਆਂ, ਕਮੇਟੀਆਂ ਵੀ ਹੁੰਦੀਆਂ, ਕੇ ਪੀ ਜੀ ਜੇ ਮੈਂ ਗਲਤ ਨਾ ਹੋਵਾਂ, ਔਰ ਮੈਨੂੰ ਲੱਗਦਾ ਮੈਂ ਸਹੀ ਹਾਂ, ਵੀ 1 ਰੁਪਿਆ ਨਵਾਂ ਪੈਸਾ 1.5 ਸਾਲ 'ਚ ਨਹੀਂ ਦਿੱਤਾ ਗਿਆ, ਉਹਦੇ ਬਾਰੇ ਸਿੱਧੂ ਸਾਹਿਬ ਤੇ ਬੋਲਦੇ ਨਹੀਂ, ਜਿਹੜੀਆਂ ਟਾਈਲਾਂ ਅੱਧੀਆਂ ਲੱਗੀਆਂ ਸੀ ਗਲੀ 'ਚ ਅੱਧੀਆਂ ਹੀ ਰਹਿ ਗਈਆਂ, ਜਿਹੜੀਆਂ ਪੌੜੀਆਂ ਲੱਗੀਆਂ ਸੀ ਪੌੜੀਆਂ ਰਹਿ ਗਈਆਂ, ਜਿਹੜਾ ਪ੍ਰੋਜੈਕਟ ਮਨਜ਼ੂਰ ਹੋਏ ਸੀ ਉਹਨਾਂ ਦਾ ਪੈਸਾ ਵਾਪਸ ਸਟੇਟ ਗਵਰਨਮੈਂਟ ਨੇ ਲੈ ਲਿਆ, ਇਹ ਗੱਲਾਂ ਕਰਨ ਵਾਲੀਆਂ ਸਿੱਧੂ ਸਾਹਿਬ ਇਸ ਪਾਸੇ ਤੋਂ ਸੋਚਦੇ ਨਹੀਂ, ਨਾ ਕੋਈ ਕਰਦੇ ਆ, ਕਦੀ ਹੋਮ ਮਿਨਿਸਟਰੀ ਦੀ ਡਿਮਾਂਡ ਕਰ ਦਿੰਦੇ, ਕਿਸੇ ਚੀਫ ਮਿਨਿਸਟਰੀ ਦੀ ਡਿਮਾਂਡ ਕਰ ਦਿੰਦੇ ਆ, ਬਟ ਚੀਫ ਮਿਨਿਸਟਰੀ ਡਿਮਾਂਡ ਕਰਤੀ ਉਹਨਾਂ ਨੇ, ਨਹੀਂ ਨਹੀਂ ਕਰਦੇ,
ਉਹ ਮੰਨਦੇ ਨਹੀਂ ਰਾਹੁਲ ਗਾਂਧੀ ਉਹ ਸੁਣ ਲਓ ਸੁਣ ਲਓ ਉਹ ਮੋਦੀ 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 ਸੁਣ ਕੇ ਚੈਨਲਾਂ ਤੇ ਕੰਨ ਪੱਕੇ ਫੇ ਸਾਡੇ ਸਾਰੇ ਮੋਦੀ ਮੋਦੀ ਸਾਰੀ ਦੁਨੀਆ ਕਰ ਰਹੀ ਹੈ ਮੋਦੀ ਸਾਹਿਬ 21 ਸਟੇਟਾਂ ਦੀ ਸਰਕਾਰ ਬਣੀ ਹੈ ਉਹ ਸੁਣ ਲਓ ਯਾਰ ਸੁਣ ਲਓ ਭਾਜੀ ਸੁਣ ਲਓ ਨਹੀਂ ਤੁਸੀਂ ਗਾਂਧੀ ਦੀ ਭਾਸ਼ਣ ਦੇ ਕੇ ਦੇਖਾ ਮਾਰੋ ਕਾ ਕਮਾਂ ਗਾਂਧੀ ਨਹਿਰੂ ਗਾਂਧੀ ਨਹਿਰੂ ਗਾਂਧੀ ਨਹਿਰੂ ਸੁਣ ਸੁਣ ਕੇ ਤੁਸੀਂ ਸਾਲ 70 ਗੁੱਸਾ ਨਾ ਕਰਾਂ ਦਾ ਆਜ ਰਾਸਤਾ ਮੁਲਕ ਦਾ ਚਲੋ ਤੁਹਾਨੂੰ ਤਾਂ ਕੋਈ ਸਵਾਲ ਰਾਈਟ ਹੀ ਹੈਗਾ ਗੱਲ ਕਰਨ ਦਾ ਆਪਾਂ ਮੈਂ ਸਮਝਦਾ ਆਪਾਂ ਮੁੱਦੇ ਦੀ ਗੱਲ ਕਰੀਏ ਸਰ ਜੀ ਸਰ ਮੈਂ ਇੱਕ ਮਿੰਟ ਬੈਠ ਜਾ ਆਪੀ ਸਵਾਲ ਤੁਹਾਡੇ ਤੋਂ ਲੈ ਰਿਹਾ ਸਰ ਜੀ ਕੰਮ ਦੀ ਗੱਲ ਕਰੋ ਉਸ ਸਿੱਧੂ ਦੇ ਡਿਪਾਰਟਮੈਂਟ ਤੇ ਵੀ ਇਹਨਾਂ ਨੇ ਬੜੇ ਸਵਾਲ ਕੀਤੇ ਹੈਗੇ ਮੈਂ ਉਹਨਾਂ ਸਵਾਲਾਂ ਦਾ ਜਵਾਬ ਨਹੀਂ ਲੈਣਾ ਮੈਂ ਇੱਕ ਸਵਾਲ ਦਾ ਜਵਾਬ ਦੇਣਾ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਦੇ ਵਿਚਾਲੇ ਸਭ ਕੁਝ ਸਹੀ ਹੈ ਬਿਲਕੁਲ ਕੋਈ ਕਿਸੇ ਕਿਸਮ ਦਾ ਆਪਸ ਦੇ ਵਿੱਚ ਵਿਰੋਧਾਭਾਸ ਨਹੀਂ ਹੈਗਾ ਕੋਈ ਆਪਸ ਦੇ ਵਿੱਚ ਕੁੜੱਤਣ ਨਹੀਂ ਹੈਗਾ ਤੁਸੀਂ ਇੱਕ ਥੋੜ੍ਹੀ ਜਿਹੀ ਗੱਲ ਸੁਣੋ ਦੇਖੋ ਜਿਹੜੀ ਪੰਜਾਬ ਸਰਕਾਰ ਹੈ ਜਾਂ ਕੈਬਨਿਟ ਹੈਗੀ ਹੈ ਮੰਤਰੀ ਮੰਡਲ ਹੈਗੇ ਜੇ ਨਹੀਂ ਸੀਗਾ ਤਾਂ ਹੁਣ ਇਹ ਜਦੋਂ ਪਾਲਿਸੀ ਪਾਸ ਕੀਤੀ ਬੋਲੋ ਨਾ ਵਿੱਚ ਨਾ ਬੋਲੋ ਜਦੋਂ ਕੋਲੋਨੀ ਪਾਸ ਕੀਤੀ ਮੈਂ ਨਹੀਂ ਬੋਲਿਆ ਸੁਣ ਲਓ ਮੈਂ ਨਹੀਂ ਬੋਲਿਆ ਕੋਲੋਨੀ ਵਾਲੀ ਮੈਂ ਨਹੀਂ ਬੋਲਿਆ ਪਾਲਿਸੀ ਪਾਸ ਕੀਤੀ ਉਹਨਾਂ ਦਾ ਡਿਪਾਰਟਮੈਂਟ ਉਹਨਾਂ ਨੂੰ ਬੁਲਾਇਆ ਨਹੀਂ ਤੁਸੀਂ ਉਹ ਤਾਂ ਮੇਅਰ ਲੱਗਣ ਵਾਲੇ ਮੇਅਰ ਲੱਗਣ ਵਾਲੇ ਵੀ ਹੋਇਆ ਮੇਅਰ ਲੱਗਣ ਵਾਲੇ ਹੋਇਆ ਮੈਂ ਲੈ ਰਹੂੰਗਾ ਸਵਾਲ ਤੁਹਾਡੇ ਲੈ ਲੂੰਗਾ ਹਾਂ ਬੋਲੋ ਸੁਐਸ ਫਟਾਫਟ ਗੱਲ ਕੰਪਲੀਟ ਕਰੋ ਜਿਵੇਂ ਪਰਿਵਾਰ ਦੀ ਤਰ੍ਹਾਂ ਮੰਤਰੀ ਮੰਡਲ ਹੈਗਾ ਉਸ ਪਰਿਵਾਰ ਦੇ ਵਿੱਚ ਕੈਪਟਨ ਸਾਹਿਬ ਇੱਕ ਪਿਤਾ ਸਮਾਨ ਨੇ ਤੇ ਜਿਹੜਾ ਬਾਕੀ ਮੰਤਰੀ ਮੰਡਲ ਹੈਗਾ ਸਿੱਧੂ ਸਾਹਿਬ ਹੈਗੇ ਨੇ ਸਾਰੇ ਪਰਿਵਾਰ ਦੇ ਜਿਹੜੇ ਬਾਕੀ ਬੱਚੇ ਹੁੰਦੇ ਨੇ ਉਹ ਬੱਚਿਆਂ ਦੀ ਤਰ੍ਹਾਂ ਨੇ ਤੇ ਬੱਚੇ ਜਵਾਨ ਹੁੰਦੇ ਨੇ ਉਹਨਾਂ ਦਾ ਕੰਮ ਕਰਨ ਦਾ ਬਹੁਤ ਕਾਹਲ ਹੁੰਦੀ ਹੈ ਥੋੜੇ ਜਿਹੇ ਭਾਵੁਕ ਵੀ ਹੁੰਦੇ ਨੇ ਬੱਚਿਆਂ ਨੂੰ ਕੈਬਨਿਟ ਵਿੱਚ ਨਹੀਂ ਲੈਣਾ ਚਾਹੀਦਾ ਚਲੋ ਸਿੱਧੂ ਸਾਹਿਬ ਸਾਡੇ ਤੋਂ ਉਮਰ ਬਹੁਤ ਵੱਡੇ ਆ ਕੈਪਟਨ ਸਾਹਿਬ ਵੱਡੇ ਆ ਇਹ ਗੱਲ ਕਹਿੰਦੇ ਆ ਬੱਚੇ ਨੂੰ ਬਹੁਤ ਕਾਲ ਹੈ ਇਹਦਾ ਮਤਲਬ ਕੀ ਮੈਂ ਸਮਝ ਕਾਲੀ ਕਾਦੀ ਆ ਕਾਲੀ ਕਾਦੀ ਇੱਕ ਕਾਲੀ ਵੀ ਸਮਝਾ ਦੋ ਕੰਮ ਕਰਨ ਦੀ ਕੰਮ ਕਰਨ ਇਹਨਾਂ ਨੇ ਇਹਨਾਂ ਨੇ ਕੰਮ ਕਰਾ ਦੋ ਨਾ ਕਾਲੀ ਕਾਦੀ ਆ ਸੇਵਾ ਕਰਨ ਦੀ ਕਾਲੀ ਕਾਦੀ ਲੋਕਾਂ ਦੀ ਸੇਵਾ ਕਰਨ ਦੀ ਚਲੋ ਸਹੀ ਸੇਵਾ ਕਰਨ ਦੀ ਹੁਣ ਤਾਂ ਫੜੇਗੇ ਤੁਸੀਂ ਨਹੀਂ ਨਹੀਂ ਸੇਵਾ ਕਰਨ ਦੀ ਪੰਜਾਬ ਦੇ ਪਹਿਲਾਂ ਦੂਸਰੀ ਸੇਵਾ ਸੇਵਾ ਦੀ ਸੀ ਰਹੀ ਹੁਣ ਸੇਵਾ ਦੀ ਪੰਜਾਬ ਦੇ ਬਹੁਤ ਸੀਨੀਅਰ ਜਿਹੜੇ ਕਾਂਗਰਸੀ ਲੀਡਰ ਨੇ ਜਾਂ ਸਰਕਾਰ 'ਚ ਜਿਹੜੇ ਜ਼ਿੰਮੇਵਾਰ ਬਹੁਤ ਵੱਡੇ ਮੰਤਰੀ ਨੇ ਉਹਨਾਂ ਸਾਰਿਆਂ 'ਚੋਂ ਇੱਕ ਇੱਕ ਘਬਰਾਹਟ ਦੇਖੀ ਜਾ ਰਹੀ ਹੈ ਵੀ ਨਵਜੋਤ ਸਿੰਘ ਸਿੱਧੂ ਜਿਹੜਾ ਆ ਇਹ ਜਦੋਂ ਆਵਾਜ਼ ਮਾਰਦਾ ਕਿਤੇ ਬੋਲਦਾ ਤਾਂ ਇਹਨੂੰ ਲੋਕ ਔਨ ਕਰਦੇ ਨੇ ਦੇਖੋ ਹੁਣ ਸੁਖਪਾਲ ਸਿੰਘ ਖਹਿਰਾ ਨੇ ਕੀਤੀ ਉਹਦੇ 'ਚ ਕਈ ਗੱਲਾਂ ਨੇ ਪਰ ਉਹਨੇ ਪੰਜਾਬੀ ਦੀ ਗੱਲ ਕੀਤੀ ਲੋਕਾਂ ਨੇ ਉਹਦੀ ਗੱਲ ਸੁਣੀ ਸੋ ਮੈਨੂੰ ਲੱਗਦਾ ਵੀ ਇਹ ਇੱਕ ਸਿਆਸਤ ਹੈ ਨਵਜੋਤ ਸਿੰਘ ਸਿੱਧੂ ਵੀ ਕਿਤੇ ਨਾ ਕਿਤੇ ਸਿਆਸਤ ਕਰਦਾ ਹੋਊਗਾ ਪਰ ਕਾਂਗਰਸ ਦੇ ਅੰਦਰ ਜਿਹੜੀ ਨਵਜੋਤ ਸਿੰਘ ਸਿੱਧੂ ਦੀ ਕਾਹਲ ਇਹਨਾਂ ਨੇ ਦੱਸੀ ਹੈ ਉਹਦੀ ਕਾਹਲ ਦੀ ਘਬਰਾਹਟ ਹੈ ਇੱਕ ਖੇਮਾ ਤਿਆਰ ਹੋ ਰਿਹਾ ਕੈਪਟਨ ਪੱਖੀ ਕੈਪਟਨ ਵਿਰੋਧੀ ਔਰ ਉਹ ਦੇਖੋ ਇੱਕ ਇੱਕ ਸਟੇਜ ਸੀ ਸੁਨੀਲ ਜਾਖੜ ਹੋਣੀ ਪੰਜਾਬ ਦੇ ਪ੍ਰਧਾਨ ਸੀ ਜਦੋਂ ਗੱਲਾਂ ਆਈਆਂ ਵੀ ਕੈਪਟਨ ਸਾਹਿਬ ਗੱਲ ਨਹੀਂ ਸੁਣਦੇ 40 MLA ਨੇ ਲੈਟਰ ਲਿਖੇ ਅਤੇ ਉਹ ਖੇਮਾ ਜਾਖੜ ਸਾਹਿਬ ਦੇ ਆਲੇ ਦੁਆਲੇ ਘੁੰਮ ਰਿਹਾ ਸੀ ਉਦੋਂ ਵੀ ਬੜੀ ਚਰਚਾ ਚੱਲੀ ਸੀ ਸੋ ਮੈਨੂੰ ਲੱਗਦਾ ਵੀ ਪੰਜਾਬ ਸਰਕਾਰ 'ਚ ਪੰਜਾਬ ਕਾਂਗਰਸ 'ਚ ਇੱਦਾਂ ਦਾ ਇੱਕ ਖੇਮਾ ਬਣ ਰਿਹਾ ਜਿਨ੍ਹਾਂ ਦੀ ਸੁਣਵਾਈ ਨਹੀਂ ਹੋਊਗੀ ਕੈਪਟਨ ਧਿਰ ਵੱਲੋਂ ਉਹ ਖੇਮਾ ਜਿਹੜਾ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਕੋ ਆ ਕੇ ਆਪਣੀ ਠਾਰ ਬਣਾਊਗਾ ਇਦਾਂ ਦਾ ਗੱਲ ਚੱਲ ਰਹੀ ਹੈ ਬਹੁਤ ਬਹੁਤ ਧੰਨਵਾਦ ਮੇਰੇ ਤੋਂ ਵਕਤ ਨਹੀਂ ਆਇਆ ਚੰਦੂ ਮਰੇ ਸਾਹਿਬ ਤੁਹਾਡਾ ਬਹੁਤ ਧੰਨਵਾਦ ਮਾਲਵਿੰਦਰ ਕੰਗ ਤੁਹਾਡਾ ਬਹੁਤ ਧੰਨਵਾਦ ਜਸਤੇਜ ਸਿੰਘ ਤੁਹਾਡਾ ਬਹੁਤ ਧੰਨਵਾਦ ਸੁਰਜੀਤ ਸਿੰਘ ਸਵਾਜ ਤੁਹਾਡਾ ਬਹੁਤ ਧੰਨਵਾਦ ਤਲੋਲ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ ਅਸੀਂ ਇੱਕੋ ਸਵਾਲ ਕੀਤਾ ਸਿੱਧੂ ਅਤੇ ਕੈਪਟਨ 'ਚ ਗੂੰਗਾ ਕੋਲ ਪਰ ਇੱਕ ਕਹਾਵਤ ਅਸੀਂ ਸੁਣੀ ਹੋਈ ਹੈ ਗੂੰਗੇ ਦੀ ਰਮਜ਼ਾ ਜਿਹੜੀਆਂ ਉਹ ਗੂੰਗੇ ਦੀ ਮਾਂ ਹੀ ਜਾਣਦੀ ਹੈ ਹੁਣ ਇਹਨਾਂ 'ਚੋਂ ਮਾਂ ਕੌਣ ਹੈ ਅਤੇ ਕਿਹੜੀ ਮਾਂ ਹੈ ਜਿਹੜੀ ਜਾਣਦੀ ਹੈ ਬਹੁਤ ਧੰਨਵਾਦ